जस टीवी देख रहे हो तुसी, मैं केपी सिंह टू द पॉइंट विद तुहाडा सब दा स्वागत करता। किसान अंदोलन के विचाले महापंचायत की लोड़ क्यों पै गई? 26 जनवरी तो बाद की लोड़ पई है, यह सवाल बड़े महत्वपूर्ण है। पर महापंचायत में सियासी पंचायत नहीं सज रही, ये बहुत सारे सवाल है। इन सवालों के विचाले तुहानू दस दिए कि आजाद मैदान मुंबई के किसान सभा हुई, मुजफ्फरनगर महापंचायत हुई, कंडेला महापंचायत हुई, इस तो अलावा कितलाना टोल प्लाजा महापंचायत हुई, बिलारी महापंचायत हुई, होर भी कई प्रोग्राम है मैम चौबसी हो रही है, वो सब थावान महापंचायत हो रही हैं। पर इन सारे विचाले सवाल यह है कि कितने सियासी पार्टियां इसमें हाईचैक तो निकालन गया, कितने ध्रुवीकरण नहीं हो जाएगा। बहुत सारे सवाल है, किसान अंदोलन लोड़ की हैगी महापंचायती, महापंचायत चो किस लिए मौका? वड्डा सवाल इस चर्चा के जरा पुछांगे, वड्डा सवाल असं यह पुछांगे सूबे च महापंचायतों नाल किसान अंदोलन हासिल की है, इसे सवाल से चर्चा होगी। पैनल साडा मौजूद हैगा, उन्होंने तारुफ करा रहे हैं फटाफट, तो उस तो बाद चर्चा शुरू करते हैं। डॉक्टर पहला गर्ग एक्टिविस्ट ने, पंजाब बचाओ पिंड बचाओ पंजाब बचाओ मुहिम जुड़े हुए हैं, जो काफिला शुरू किया पंजाब बचाओ काफिला उस जुड़े हुए हैं, तो सबका रजिस्ट्रार ने बाफरे यूनिवर्सिटी ऑफ हैल्थ साइंसिस के, अक्सर खेती कानून के मुद्दे पर बड़ा बेबाकी बोलते हैं, इस करके स्वागत है। डॉक्टर गर्ग सर बहुत स्वागत है सर, थोड़ा नछत्र सिंह बैदवान ए किसान लीडर ने, नछत्र सिंह बैदवान बीके यू लखोवाल जुड़े हुए हैं, चीफ स्पोक्सपर्सन ने, इन्हें तेरवी है संयुक्त किसान मोर्चा बच्चा, तो इस करके इन्होंने सद्या नछत्र सिंह बैदवान तो समझने की कोशिश करा कि सियासत जिन्होंने मना करते रहे उस सियासत कितने एंट्री तो नहीं कर रही महापंचायत जरिए। बैदवान साहब थोड़ा बहुत स्वागत है सर। प्रोफेसर कुलदीप सिंह पोलीटिकल एनालिस्ट ने, प्रोफेसर कुलदीप सिंह खरा का लंबा तजर्बा, तो इन्होंने राजनीति शास्त्र के बड़े विद्यार्थी तैयार किए, इन्होंने पता महापंचायत का मतलब की होंगे, जो पंचायत सजती है उस पंचायत के हमायत निकलती है, सियासत निकलती है, इन्होंने समझने की कोशिश करा। प्रोफेसर कुलदीप सिंह सर थोड़ा भी बहुत स्वागत है सर, सत श्रीकाल जी। डाटा गर्ग सब तो पहला सवाल तुम्हें करना चाहूँगा, डाटा गर्ग वैसे तो मैं ये किसान जथेबंदी शुरू करना चाहता सी, पर डाटा गर्ग मैं पहला थोड़ा व्यू पॉइंट लेना चाहता। डाटा गर्ग महापंचायत की सर लोड़ हैगी है, महापंचायत जी ग्राउंड तो तैयार होंगी है सर, जिहड़ी जमीन तो महापंचायत जा रही है उहदे विच उहां लगदा कि सियासत एंट्री कर रही है। डाटा गर्ग देखो गल यह है, जिस लैवल ते 26 तरीक नूं अंदोलन पहुंच गया सी, उस तों बाद इह महापंचायतां दी लोड़ सी मेरे हिसाब नाल, क्योंकि लोगां दे विच यूपी और हरियाणे दे विच होर ज़्यादा जोश भरन दी लोड़ सी, उह जोश जिहड़ा है कोई ऑर्गेनाइजेशन भर सकदी है। इत्थे ऑर्गेनाइज जिहड़ी किसान सभा सी उह तां पहले पूरी तरह लागू होई कर रही सी कम्म चडूनी साहब वाली, ते हरियाणे च तां यूपी च टकैसा साहब वाली जिनी कर रही थी, पर जिहड़ियां महापंचायतां ने इन्हां दा उस जिहड़ी किसानी करदे ने लोग उन्हां विच बहुत वड्डा समाजिक आधार भी है, जिथे जिथे किसानी दा आधार है। सो इस करके मैनू ये लगता भी इस अंदोलन स्ट्रेंथन करने वास्ते पंचायतों की अपनी एक भूमिका है। बाकी जिथे तक सवाल है भी तुसीं सियासत दी गल करदे हो, तो मैनू ये लगता है भी यह जिहड़ा किसानी अंदोलन है इस गल तों काफ़ी चेतन है कि असीं किहड़ी पासे नूं जाणा है। पर उंज जद हुंदा है चाहे असीं इत्थे बैठ के गल करदे आं चाहे बिच बैठे कई बंदे गल कर देंदे ने, इह क्रिटिसाइज़ करना बड़ा सौखा हुंदा है। इत्थों तक कि गुरु नानक देव जी ने कहा सी, इस कलियों पंज भीतियों क्यों कर रखा पत्त, जे उन्हां दा आखे बुड़बुड़ करे बहुत, जे चुप करां दा आखे इत घट नहीं मत। सो जिहड़ी मर्जी गल कर लैण लीडरशिप, मैं आप लीडर हाँ सारी उम्र, किसी ने कुछ कहना ही हुंदा ते असीं सुनना भी हुंदा, सुन के उहदे चों जे सानूं ठीक लगे तां आपदा बदलाव करदे आं, नहीं असीं सुन छड्डदे आं। सो इस करके कोई खास गल नहीं है मेरे हिसाब नाल पंचायतों की अपनी इस मौके के उत्ते इस समय के उत्ते इन्हां जिहड़ियां पंचायतों ने इन्हां दी महत्ता हैगी है। ठीक है, डाटा गर्ग मानते हैं कि महापंचायत की जरूरत हैगी है। प्रोफेसर कुलदीप सिंह तुहाडा टेक चाहिए मैनूं, महापंचायत की जरूरत हैगी है इस गल तो इनकार नहीं किया जा सकता, पर महापंचायत विच पौड़ियां सियासत दीआं तैयार कीतीआं जा रहीआं सर, बड़े वड्डे वड्डे लीडर आ जिहड़े उह कहिंदे आ कि इकट्ठ असीं करदे पए आ, महापंचायत दा नाम ही है। प्रोफेसर कुलदीप सिंह देखो गल इह है कि किसान अंदोलन च भुलेखे पाउण दीआं कोशिशां थ्रूट होईआं ने ते उह हुण भी होणगीआं ते अगे भी होणगीआं, ते कदे कहिंदे ने किसानां च फुट पै गई, कदे कहिंदे ने इहदे पिछे पार्टियां खड़ीआं ने। सो इह जिहड़ियां कोशिशां ने इह लगातार चलदीआं रहणगीआं, इह राजनीति विच कोई नवीं गल नहीं हैगी। जिथों तक गल हैगी आ खप पंचायत जां महापंचायत सी, मैं इहनूं इस तरह देखदा कि इह रूरल इंडिया दा इक अपसर्ज है जी, इस मुद्दे ते किसानी दे मुद्दे ते, किसानी दा मुद्दा जिहड़ा नरोल किसानी दा मुद्दा नहीं रह गया। मैं इहनूं इस तरह देखदा कि जो असीं मुल्क विच आर्थिक सुधार आरंभे सीगे, जिस सुधारां दा जिन्हां सुधारां दा फायदा आम व्यक्ति नूं नहीं हो सकिया, उहनां दा इह इक प्रोटेस्ट है। हाँ,
ਉਹਦੇ ਵਿੱਚ ਮਹਾਂਪੰਚਾਇਤਾਂ ਬਹੁਤ ਅਹਿਮ ਰੋਲ ਪਲੇ ਕਰ ਰਹੀਆਂ ਨੇ। ਮਹਾਂਪੰਚਾਇਤਾਂ ਨੂੰ ਕਈ ਵਾਰ ਸਾਡੀ ਸੁਪਰੀਮ ਕੋਰਟ ਨੇ ਫਟਕਾਰ ਵੀ ਪਾਈ ਕਿਉਂਕਿ ਉਹ ਕਲਚਰਲ ਆਰਗਨਾਈਜੇਸ਼ਨ ਨੇ ਬੇਸਿਕਲੀ, ਪਰ ਹੁਣ ਜਿਹੜਾ ਰੋਲ ਉਹ ਪਲੇ ਕਰ ਰਹੀਆਂ ਨੇ ਉਹ ਪਿਓਰ ਰਾਜਨੀਤਿਕ ਹੈ। ਰਾਜਨੀਤਿਕ ਦਾ ਮਤਲਬ ਕੋਈ ਮੈਂ ਗਲਤ ਸੈਂਸ ਵਿੱਚ ਨਹੀਂ ਦੇਖ ਰਿਹਾ। ਵੈਸੇ ਤਾਂ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਕਿ ਕਿਸਾਨਾਂ ਦੇ ਸੰਯੁਕਤ ਪੰਜਾਬ ਕਿਸਾਨ ਮੋਰਚੇ ਦੀ ਸਭ ਤੋਂ ਵੱਡੀ ਗੱਲ ਇਹ ਰਹੀ ਹੈ ਕਿ ਇਹਨਾਂ ਨੇ ਪਾਰਟੀਆਂ ਨੂੰ ਦੂਰ ਰੱਖਿਆ। ਹੁਣ ਮੈਂ ਕਹਿ ਰਿਹਾ ਕਿ ਮਹਾਂਪੰਚਾਇਤਾਂ ਰਾਜਨੀਤਿਕ ਸੀ, ਰਾਜਨੀਤੀ ਦਾ ਮਤਲਬ ਇਹ ਹੈ ਕਿ ਜਿਹੜਾ 3 ਕਾਨੂੰਨਾਂ ਦਾ ਮਸਲਾ ਉਹ ਰਾਜਨੀਤਿਕ ਹੈ। ਇਸ ਮੁੱਦੇ ਤੇ ਮਹਾਂਪੰਚਾਇਤਾਂ ਦੀ ਸਪੋਰਟ ਲੋਕਾਂ ਨੂੰ ਮੋਬਿਲਾਈਜ਼ ਕਰਨ ਲਈ ਇੱਕ ਬਹੁਤ ਅਹਿਮ ਰੋਲ ਪਲੇ ਕਰ ਰਹੀ ਹੈ। ਵੈਸਟਰਨ ਯੂਪੀ ਦੇ ਨਾਲ ਈਸਟਰਨ ਯੂਪੀ ਜੁੜ ਗਿਆ, ਹਰਿਆਣਾ ਤਾਂ ਪਹਿਲਾਂ ਹੀ ਹੈਗਾ। ਸੋ ਇਹ ਬਹੁਤ ਵੱਡਾ ਖਿੱਤਾ ਹੈ ਜਿੱਥੇ ਮਹਾਂਪੰਚਾਇਤਾਂ ਦਾ ਰੂਰਲ ਇੰਡੀਆ ਵਿੱਚ ਬਹੁਤ ਵੱਡਾ ਪ੍ਰਭਾਵ ਹੈ ਤੇ ਲੋਕਾਂ ਨੂੰ ਮੋਬਿਲਾਈਜ਼ ਕਰਕੇ ਕਿਸਾਨਾਂ ਦੇ ਸੰਘਰਸ਼ ਵਿੱਚ ਜੋੜਨ ਦਾ ਬਹੁਤ ਵੱਡਾ ਰੋਲ ਪਲੇ ਕਰ ਰਹੇ ਨੇ। ਸੋ ਮੈਂ ਇਹਨੂੰ ਕਿਸਾਨ ਮੁੱਦਿਆਂ ਦੀ ਇੱਕ ਬਹੁਤ ਵੱਡੀ ਤਾਕਤ ਵੇਖਦਾ। ਇਹ ਤੁਸੀਂ ਮਹੱਤਵਪੂਰਨ ਪੁਆਇੰਟ ਦਿੱਤਾ ਰੂਰਲ ਇੰਡੀਆ ਵਾਲਾ। ਜਸਤ ਸਿੰਘ ਬੈਦਵਾਨ ਸਰ, ਸਵਾਲ ਤੁਹਾਡੇ 'ਤੇ ਉੱਠ ਰਿਹਾ ਕਿ ਰਾਕੇਸ਼ ਟਿਕੈਤ ਯੂਪੀ ਦੇ ਲੀਡਰ ਹੈ, ਰਾਕੇਸ਼ ਟਿਕੈਤ ਨੂੰ ਹਰਿਆਣਾ ਦੇ ਵਿੱਚ ਮਹਾਂਪੰਚਾਇਤਾਂ ਦੇ ਵਿੱਚ ਸੱਦਿਆ ਇਸ ਕਰਕੇ ਜਾ ਰਿਹਾ ਕਿ ਟਿਕੈਤ ਨੂੰ ਇੱਕ ਵੱਡਾ ਲੀਡਰ ਪ੍ਰੋਜੈਕਟ ਕਰਕੇ ਯੂਪੀ ਦੀ ਸਿਆਸਤ ਦੇ ਵਿੱਚ ਉਤਾਰਿਆ ਜਾ ਸਕੇ ਜਾਂ ਯੂਪੀ ਦੀ ਸਿਆਸਤ ਦੇ ਜ਼ਰੀਏ ਕੋਈ ਫੈਸਲਾ ਕਰਾਇਆ ਜਾ ਸਕੇ? ਬੈਦਵਨ ਸਾਹਿਬ, ਤੁਹਾਨੂੰ ਉਹ ਲੱਗਦਾ ਜਥੇਬੰਦੀਆਂ ਨੂੰ, ਜਾਂ ਤੁਸੀਂ ਕੈਮਰੇ ਸਾਹਮਣੇ ਅਜੇ ਵੀ ਇਨਕਾਰੀ ਹੋਵੋਗੇ ਕਿ ਟਿਕੈਤ ਦਾ ਮਾਮਲਾ ਨਹੀਂ ਹੈਗਾ, ਮਸਲਾ ਖੇਤੀ ਕਾਨੂੰਨਾਂ ਦਾ? ਕੇਪੀ ਜੀ, ਤੁਸੀਂ ਦੇਖਿਆ ਹੀ ਹੈ ਕਿ ਅਸੀਂ ਪਹਿਲਾਂ ਇਹਨਾਂ ਕਾਨੂੰਨਾਂ ਨੂੰ ਰਪੀਲ ਕਰਨ ਦੇ ਵਾਸਤੇ ਆਪਣੀ ਆਪਣੀ ਪਾਰਟੀਆਂ ਤੋਂ ਲੈਵਲ ਤੋਂ ਅਸੀਂ ਸ਼ੁਰੂ ਕੀਤਾ ਇਹ ਕੰਮ, ਅਤੇ ਜਿਸ ਵਕਤ ਇਹ ਨਾਂ ਸਾਡੀ ਸੁਣੀ ਗਈ ਤਾਂ ਅਸੀਂ ਹੌਲੀ ਹੌਲੀ ਜੁੜਦੇ ਗਏ। ਪਹਿਲਾਂ ਕਿਸਾਨ ਯੂਨੀਅਨਾਂ ਇਕੱਠੀਆਂ ਹੋਈਆਂ ਅਤੇ ਸਾਡੇ ਨਾਲ ਲੋਕਾਂ ਨੇ ਸਾਥ ਦਿੱਤਾ, ਅਤੇ ਅਸੀਂ ਜਿਹੜੀ ਪੋਲੀਟੀਕਲ ਪਾਰਟੀਆਂ ਉਹਨਾਂ ਨੂੰ ਦੂਰ ਰੱਖਣ 'ਚ ਕਾਮਯਾਬ ਵੀ ਰਹੇ। ਲੇਕਿਨ 26 ਤਰੀਕ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਸੈਂਟਰ ਸਰਕਾਰ ਨੇ ਪੈਦਾ ਕੀਤੇ ਔਰ ਜਿਸ ਤਰ੍ਹਾਂ ਦੋ ਟੁੱਕ ਜਵਾਬ ਦੇ ਕੇ ਕਿਸਾਨੀ ਅੰਦੋਲਨ ਨੂੰ ਖਤਮ ਕਰਨ ਦੀਆਂ ਸਾਜ਼ਸਾਂ ਰਚੀਆਂ, ਤਾਂ ਉਸ ਤੋਂ ਬਾਅਦ ਸਾਨੂੰ ਫਿਰ ਇਹਨੂੰ ਹੋਰ ਵਿਸਤਾਰ ਦੇ ਨਾਲ ਆਪਣੀ ਸ਼ਕਤੀ ਵਧਾਉਣ ਵਾਸਤੇ ਲੋੜ ਪਈ, ਅਤੇ ਇਸ ਕਰਕੇ ਹੁਣ ਅਸੀਂ ਇਹ ਜਨ ਸਲਾਬ ਨੂੰ ਨਾਲ ਲੈ ਕੇ ਸਾਰਾ ਅਸੀਂ ਉਹਨਾਂ ਨੂੰ ਦੱਸ ਕੇ ਕਿ ਇਹਦਾ ਨੁਕਸਾਨ ਇਕੱਲੇ ਕਿਸਾਨਾਂ ਨੂੰ ਹੈ, ਸਾਰਿਆਂ ਨੂੰ ਹੈਗਾ। ਇਸ ਕਰਕੇ ਅਸੀਂ ਆਪਣੀ ਸ਼ਕਤੀ ਵਧਾਉਣ ਖਾਤਰ ਇਹ ਮਹਾਂਪੰਚਾਇਤਾਂ ਸ਼ੁਰੂ ਕਰੀਆਂ ਨੇ। ਅਜੇ ਤੱਕ ਵੀ ਸਾਡਾ ਕੋਈ ਰਾਜਨੀਤੀ ਦੇ ਵਿੱਚ ਆਉਣ ਦਾ ਕੋਈ ਚਾਂਸ ਨਹੀਂ ਸੀ, ਪਰ ਸਰਕਾਰ ਨੇ ਜੋ ਮੋਦੀ ਸਾਹਿਬ ਨੇ ਰਾਜ ਸਭਾ ਦੇ ਵਿੱਚ ਬਿਆਨ ਦਿੱਤੇ ਹੈ ਉਸ ਤੋਂ ਇਹ ਬਿਲਕੁਲ ਸਪਸ਼ਟ ਹੋ ਗਿਆ ਹੈ ਕਿ ਉਹ ਕਿਸਾਨਾਂ ਨੂੰ ਹਾਲੇ ਤੱਕ ਵੀ ਕਿਸਾਨਾਂ ਦੀ ਸ਼ਕਤੀ ਨੂੰ ਕਿਸੇ ਵੀ ਲੇਖੇ 'ਚ ਨਹੀਂ ਗਿਣਦੇ। ਇਸ ਕਰਕੇ ਸਾਨੂੰ ਆਪਣਾ ਦਾਇਰਾ ਵਧਾਉਣ ਦੇ ਵਾਸਤੇ ਇਹਨਾਂ ਪੰਚਾਇਤਾਂ ਦੇ ਵਿੱਚ ਅੱਗੇ ਤੋਂ ਅੱਗੇ ਜਿਹੜੇ ਹੋਰ ਦੂਸਰੇ ਵੀ ਕਾਰਜਕਰਤਾ ਗੇ ਸਮਾਜ ਸੇਵਕ ਹੈ ਉਹਨਾਂ ਦੇ ਸਹਿਯੋਗ ਦੀ ਲੋੜ ਪਈ। ਇਸ ਕਰਕੇ ਇਹ ਮਹਾਂਪੰਚਾਇਤਾਂ ਦਾ ਜੋ ਸਿਰਸਾ ਟਿਕੈਤ ਜੀ ਨੇ ਤੋਰਿਆ, ਇਹ ਸਿਆਸਤ ਬਾਅਦ ਦੀ ਗੱਲ ਹੈ, ਲੇਕਿਨ ਸਾਡਾ ਪਹਿਲਾ ਮੁੱਦਾ ਰਪੀਲ ਕਰਨ ਵਾਸਤੇ ਆਪਣੀ ਸ਼ਕਤੀ ਵਧਾਉਣਾ ਹੈ। ਨਹੀਂ, ਟਿਕੈਤ ਸਾਹਿਬ ਵਾਲਾ ਜਿਹੜਾ ਸਵਾਲ ਵੱਡਾ ਇਹ ਕੀਤਾ ਜਾ ਰਿਹਾ ਕਿ ਟਿਕੈਤ ਸਾਹਿਬ ਨੂੰ ਇੱਕ ਹੀਰੋ ਵਜੋਂ ਪੇਸ਼ ਕੀਤਾ ਜਾ ਰਿਹਾ, ਉਦੋਂ ਬਾਅਦ ਟਿਕੈਤ ਸਾਹਿਬ ਦੇ ਨਾਮ 'ਤੇ ਫੈਸਲਾ ਹੋਵੇਗਾ, ਟਿਕੈਤ ਸਾਹਿਬ ਦੇ ਜ਼ਰੀਏ ਵਾਇਆ ਯੂਪੀ ਹੈ ਉਹ ਸਾਰੇ ਫੈਸਲੇ ਥੋਪੇ ਜਾਣਗੇ, ਅਤੇ ਟਿਕੈਤ ਸਾਹਿਬ ਦੇ ਜ਼ਰੀਏ ਯੂਪੀ ਦੇ ਵਿੱਚ ਪੋਲੀਟੀਸ਼ਨ ਕੀਤੀ ਜਾਊਗੀ। ਤੁਹਾਨੂੰ ਇਹ ਲੱਗਦਾ ਬੈਦਨ ਸਾਹਿਬ? ਨਹੀਂ ਜੀ, ਇਹ ਸਾਡੇ 'ਚ ਫੁੱਟ ਪਾਉਣ ਦੀ ਜਾਂ ਯੂਪੀ ਨੂੰ ਨਿਖੇੜਨ ਦੀ ਗੱਲ ਕਰੀ ਸੀ, ਜਿੱਥੋਂ ਸਭ ਤੋਂ ਜ਼ਿਆਦਾ ਲੋਕ ਜਿਹੜੇ ਹੈ ਉਹ ਇਹਨੂੰ ਸਮਰਥਨ ਕਰਦੇ ਹੈ। ਪਰ ਤੁਹਾਨੂੰ ਪਤਾ ਹੀ ਹੈ, ਟਿਕੈਤ ਸਾਹਿਬ ਨੇ ਖੁਦ ਆ ਕੇ ਆਪਣੇ ਮੂੰਹ ਤੋਂ ਕਹਿ ਦਿਆ ਕਿ ਮੋਰਚਾ ਸਿੰਘੂ ਬਾਰਡਰ ਤੋਂ ਹੀ ਚੱਲੇਗਾ, ਅਤੇ 32 ਕਿਸਾਨ ਯੂਨੀਅਨਾਂ ਜਿਹੜਾ ਸੰਯੁਕਤ ਮੋਰਚਾ ਗਾ, ਮੇਨ ਫੈਸਲਾ ਉਹਦਾ ਹੋਊਗਾ, ਅਤੇ ਅਸੀਂ ਉਸ ਫੈਸਲੇ ਦੇ ਫੁੱਲ ਚੜ੍ਹਾਉਂਗੇ। ਅਗਰ ਇੰਨਾ ਕੁਛ ਕਹਿਣ ਦੇ ਬਾਵਜੂਦ ਵੀ ਅਗਰ ਕਿਸੇ ਦੇ ਮਨ ਦੇ ਵਿੱਚ ਇਹ ਭੁਲੇਖਾ ਹੈ ਕਿ ਟਿਕੈਤ ਸਾਹਿਬ ਦੇ ਇਹਦੇ ਪਿੱਛੇ ਕੋਈ ਆਪਣਾ ਸਿਆਸੀ ਮਨੋਰਥ ਜੁਗਿਆ ਹੋਇਆ, ਤਾਂ ਇਸ ਤੋਂ ਮਾੜੀ ਗੱਲ ਹੋਰ ਕੋਈ ਨਹੀਂ ਹੋ ਸਕਦੀ, ਉਹ ਕਲੀਅਰ ਕਰ ਚੁੱਕੇ ਨੇ। ਠੀਕ ਹੈ, ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਮਹਾਂਪੰਚਾਇਤ ਕਿਸ ਲਈ ਮੌਕਾ, ਕਿਸ ਲਈ ਧੋਖਾ ਅਤੇ ਕਿਸ ਲਈ ਔਖਾ? ਬਹੁਤ ਸਾਰੇ ਸਵਾਲ ਹੈ, ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਸੂਬਿਆਂ 'ਚ ਮਹਾਂਪੰਚਾਇਤਾਂ ਨਾਲ ਕਿਸਾਨ ਅੰਦੋਲਨ ਨੂੰ ਹਾਸਲ ਕੀ ਹੈ? ਵੈਸੇ ਕੁਲਦੀਪ ਸਿੰਘ, ਆਜ਼ਾਦ ਮੈਦਾਨ ਦੇ ਵਿੱਚ ਕਿਸਾਨ ਸਭਾ ਹੁੰਦੀ ਹੈ ਬਹੁਤ ਵੱਡੀ ਮੁੰਬਈ ਦੇ ਵਿੱਚ, ਉੱਥੇ ਸ਼ਰਦ ਪਵਾਰ ਪਹੁੰਚਦੇ ਆ, ਸਾਬਕਾ ਮੰਤਰੀ ਰਹੇ, ਤੁਹਾਨੂੰ ਪਤਾ ਉਹਨਾਂ ਬਾਰੇ। ਇਸ ਤੋਂ ਬਾਅਦ ਮੁਜ਼ੱਫਰਨਗਰ ਵਿੱਚ ਜਿਹੜੀ ਹੁੰਦੀ ਹੈ ਜੰਤ ਚੌਧਰੀ ਪਹੁੰਚਦੇ ਆ, ਰਾਸ਼ਟਰੀ ਲੋਕ ਦਲ ਵਾਲੇ RLD ਵਾਲੇ, ਤੁਹਾਨੂੰ ਉਹਨਾਂ ਬਾਰੇ ਵੀ ਜਾਣਕਾਰੀ ਹੈ। ਬਰਰਾਜ ਕੁੰਡੂ ਪਹੁੰਚਦੇ ਆ, ਮਹਿਮ ਦੇ ਜਿਹੜੇ ਵਿਧਾਇਕ ਹੈ ਉਹ ਕਤਲਾਣਾ ਟੋਲ ਪਲਾਜ਼ਾ ਵਾਲੀ ਉੱਥੇ ਮਹਾਂਪੰਚਾਇਤ 'ਚ ਪਹੁੰਚਦੇ ਆ। ਇਸ ਤੋਂ ਇਲਾਵਾ ਹੋਰ ਵੀ ਕਈ ਥਾਵਾਂ 'ਤੇ ਜਿਹੜੇ ਸਿਆਸੀ ਧਿਰਾਂ ਪਹੁੰਚਦੀਆਂ ਪਈਆਂ। ਪ੍ਰੋਫੈਸਰ ਕੁਲਦੀਪ ਸਿੰਘ, ਸਵਾਲ ਇਹ ਕੀਤਾ ਜਾ ਰਿਹਾ ਹੈ ਕਿ ਇਹ ਲੋਕ ਇੱਥੋਂ ਜਿਹੜੀ ਕਿਸਾਨਾਂ ਦੇ ਨਾਂ 'ਤੇ ਮੋਬਲਾਈਜੇਸ਼ਨ ਹੋ ਰਹੀ ਹੈ, ਉਸ ਨੂੰ ਆਪਦੇ ਤਰੀਕੇ ਨਾਲ ਵੋਟਾਂ ਦੇ ਵਿੱਚ ਚੋਣਾਂ ਵੇਲੇ ਵਰਤਣਗੇ,
ਤੇ ਕਿਸਾਨ ਆ ਜਿਹੜੇ ਉਹ ਪਹਿਲਾਂ ਵਾਂਗੂ ਵੋਟ ਬੈਂਕ ਹੀ ਰਹਿ ਜਾਣਗੇ। ਪ੍ਰੋਫੈਸਰ ਕੁਲਦੀਪ ਸਿੰਘ ਸਵਾਲ ਇਸ ਕਰਕੇ ਕਰ ਰਹੇ ਤੁਹਾਨੂੰ ਲਗਾਤਾਰ। ਨਹੀਂ, ਬਹੁਤ ਵੱਡਾ ਸਵਾਲ ਤੁਸੀਂ ਰੇਜ਼ ਕਰ ਰਹੇ ਹੋ। ਦੇਖੋ, ਮੈਂ ਰਾਜਨੀਤੀ ਸ਼ਾਸਤਰ ਦਾ ਵਿਦਿਆਰਥੀ ਹੋਣ ਦੇ ਨਾਤੇ ਤੁਹਾਨੂੰ ਇਹ ਗੱਲ ਕਹਿ ਸਕਦਾ ਕਿ ਅਲਟੀਮੇਟਲੀ ਕਿਤੇ ਨਾ ਕਿਤੇ ਇਹ ਚੀਜ਼ਾਂ ਰਾਜਨੀਤੀ ਨਾਲ ਜਾ ਕੇ ਜੁੜਨਗੀਆਂ। ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਿਹਾ। ਮੈਂ ਤੈਨੂੰ ਜਿਹੜੀ ਗੱਲ ਕਹੀ ਆ ਉਹ ਇਹ ਕਹੀ ਹੈ ਕਿ ਹੁਣ ਤੱਕ ਜਿਵੇਂ ਇਸ ਸੰਘਰਸ਼ ਨੇ ਪਾਰਟੀਆਂ ਨੂੰ ਇੱਕ ਹਾਸ਼ੀਏ ਤੇ ਰੱਖਿਆ ਹੈ, ਨੰਬਰ 1। ਨੰਬਰ 2, ਜਿਸ ਤਰੀਕੇ ਨਾਲ ਇਹਨਾਂ ਜਥੇਬੰਦੀਆਂ ਨੇ 26 ਜਨਵਰੀ ਵਾਲੇ ਫਿਆਸਕੇ ਵਿੱਚੋਂ ਨਿਕਲੇ ਨੇ ਜੀ, ਉਹ ਬਹੁਤ ਵੱਡਾ ਫਿਆਸਕੋ ਸੀ, ਬਹੁਤ ਵੱਡਾ ਟ੍ਰੈਪ ਸੀ ਉਹ। ਅੱਛਾ, ਉਸ ਤੋਂ ਬਾਅਦ ਜਿਹੜਾ ਹੁਣ ਇਹ ਚੀਜ਼ ਬਾਰ ਬਾਰ ਕਹੀ ਜਾ ਰਹੀ ਹੈ, ਤਕੈਤ ਸਾਹਿਬ ਵਰਸਿਸ ਰੈਸਟ ਆਫ ਦਾ ਲੀਡਰਸ, ਇਹ ਇੱਕ ਡਿਜ਼ਾਈਨ ਹੈ, ਇੱਕ ਟ੍ਰੈਪ ਹੈ। ਕਿਸਾਨ ਯੂਨੀਅਨ ਦੀ ਤਾਕਤ ਸਿਆਣਪ ਇਸੇ ਗੱਲ 'ਚ ਜੁੜੀ ਹੋਈ ਹੈ ਕਿ ਇਸ ਟ੍ਰੈਪ ਵਿੱਚ ਨਾ ਫਸਣ। ਮੈਨੂੰ ਲੱਗਦਾ, ਮੈਨੂੰ ਵਿਸ਼ਵਾਸ ਹੈ ਇਹ ਨਹੀਂ ਫਸਣਗੇ, ਕਿਉਂਕਿ ਜੇ ਤਾਂ ਇਹ ਫਸਦੇ ਨੇ ਫਿਰ ਤਾਂ ਆਪਣੀਆਂ ਪਾਕਟਾਂ ਦੇ ਲੀਡਰ ਨੇ। ਜੇ ਇਹ ਇਕੱਠੇ ਨੇ ਜਿਵੇਂ ਕਿ ਹੁਣ ਤੱਕ ਇਕੱਠੇ ਰਹੇ ਨੇ, ਫਿਰ ਇਹ ਕਿਸਾਨ ਸੰਘਰਸ਼ ਹੈ। ਇਹਨਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਜੇ ਇੱਥੋਂ ਅਸੀਂ ਵਾਪਸ ਜਾਂਦੇ ਹਾਂ, ਆਪਣੀਆਂ ਪਾਕਟਾਂ ਦੇ ਲੀਡਰ ਜਿਹੜੇ ਕਿ ਪਹਿਲਾਂ ਸੀਗੇ, ਫਿਰ ਅਸੀਂ ਉਹੀ ਉਹ ਵੀ ਨਹੀਂ ਰਹਿਣਾ, ਫਿਰ ਉੱਥੋਂ ਵੀ ਥੱਲੇ ਜਾਵਾਂਗੇ। ਇਹਨਾਂ ਦਾ ਸੰਘਰਸ਼, ਇਹਨਾਂ ਦੀ ਰਾਜਨੀਤਿਕ ਜਿਹੜੀ ਰਾਜਨੀਤਿਕ ਛਾਪ ਇਸ ਸੰਘਰਸ਼ ਨੇ ਇਸ ਮੁਲਕ ਦੀ ਰਾਜਨੀਤੀ ਵਿੱਚ ਛੱਡਣੀ ਹੈ, ਉਹ ਤਾਂ ਹੀ ਛੱਡੀ ਜਾਏਗੀ ਜੇਕਰ ਇਹ ਕਿਸਾਨ ਸੰਘਰਸ਼ ਰਹਿੰਦਾ, ਸਾਰੇ ਜਥੇਬੰਦੀਆਂ ਇਕੱਠੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਜਿਹੜੀ ਇਹ ਗੱਲ ਵਰਸਿਸ ਵਾਲੀ ਦੇਖੀ ਜਾ ਰਹੀ ਹੈ, ਤਕੈਤ ਵਰਸਿਸ ਰੈਸਟ ਆਫ ਦਾ ਆਰਗਨਾਈਜੇਸ਼ਨ, ਮੈਂ ਇਹਨੂੰ ਡਿਜ਼ਾਇਨ ਦੇ ਤੌਰ 'ਤੇ ਦੇਖਦਾ। ਜਿਸ ਕਿਸਮ ਦਾ ਡਿਜ਼ਾਇਨ 26 ਜਨਵਰੀ ਵਾਲਾ ਸੀਗਾ, ਉਸ ਕਿਸਮ ਦਾ ਡਿਜ਼ਾਇਨ ਇਹ ਹੈ। ਮੈਨੂੰ ਇਹ ਲੱਗਦਾ ਹੈ ਕਿ ਲੋਕਾਂ ਦੀ ਸਪੋਰਟ ਨੇ ਇਹਨਾਂ ਕਿਸਾਨਾਂ ਲੀਡਰਾਂ 'ਤੇ ਇੰਨਾ ਨੈਤਿਕ ਤੌਰ 'ਤੇ ਭਾਰ ਪਾਤਾ। ਜੇ ਕੋਈ ਬੰਦਾ ਇਹ ਕੋਈ ਮਾੜੀ ਮੋਟੀ ਕਮਜ਼ੋਰੀ ਰੱਖਦਾ ਵੀ ਹੋਵੇ, ਹੁਣ ਤੁਸੀਂ ਕਮਜ਼ੋਰੀ ਦਿਖਾ ਨਹੀਂ ਸਕਦੇ, ਕਿਉਂਕਿ ਲੋਕਾਂ ਨੇ ਤੁਹਾਡੇ 'ਤੇ ਇੰਨਾ ਭਾਰ ਪਾਤਾ, ਐਡੀ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਕਿ ਤੁਹਾਡੇ ਸੰਘਰਸ਼ ਨੂੰ ਨਾ ਸਿਰਫ ਕਿਸਾਨਾਂ ਦਾ ਸੰਘਰਸ਼, ਤੁਹਾਡੇ ਮੁਲਕ ਤੁਹਾਡੇ ਸੰਘਰਸ਼ ਨੂੰ ਦੱਬੇ ਕੁਚਲੇ ਲੋਕਾਂ ਦਾ ਸੰਘਰਸ਼ ਬਣਾ ਦਿੱਤਾ। ਇਹ ਜਿਹੜੀ ਨਾਤਕ ਜ਼ਿੰਮੇਵਾਰੀ ਹੈ, ਇਹ ਇਹਨਾਂ ਨੂੰ ਹਿੱਲਣ ਨਹੀਂ ਦੇਵੇਗੀ। ਵੈਸੇ ਹੋ ਸਕਦਾ ਕੋਈ ਹਿੱਲ ਜਾਂਦਾ। ਤੁਸੀਂ ਇੱਕ ਵਾਰ ਫਿਰ ਕਿਹਾ ਕਿ ਟਕੈਤ ਵਾਲਾ ਜਿਹੜਾ ਇੱਕ ਟ੍ਰੈਪ ਬਣਾਇਆ ਜਾ ਰਿਹਾ ਅਤੇ ਉਸਨੂੰ ਡਿਜ਼ਾਈਨ ਵਜੋਂ ਪੇਸ਼ ਕੀਤਾ ਜਾ ਰਿਹਾ, ਪਰ ਅਸਲ ਵਿੱਚ ਤੁਹਾਨੂੰ ਇਉਂ ਨਹੀਂ ਲੱਗਦਾ ਗਾ? ਟਕੈਤ ਸਾਹਿਬ 'ਤੇ ਬਹੁਤ ਜ਼ਿਆਦਾ ਬੋਝ ਹੈਗਾ ਅਤੇ ਜਿਹੜਾ ਜਨਤਾ ਦਾ ਪ੍ਰੈਸ਼ਰ ਹੈਗਾ ਉਹ ਬਹੁਤ ਜ਼ਿਆਦਾ ਹੈਗਾ, ਤੁਸੀਂ ਇਹ ਕਹਿ ਰਹੇ ਹੋ? ਪ੍ਰੋਫੈਸਰ ਕੁਲਦੀਪ, ਮੈਂ ਵਾਪਸ ਆਊਂਗਾ ਤੁਹਾਡੇ ਕੋਲ। ਬੈਦਵੰਤ ਸਾਹਿਬ, ਇੱਕ ਸਵਾਲ ਤੁਹਾਡੀਆਂ ਜਥੇਬੰਦੀਆਂ 'ਚ ਉੱਠਦਾ ਪਿਆ ਕਿ ਮਿਸਟਰ ਟਕੈਤ ਨੇ ਯੂਪੀ ਉੱਤਰਾਖੰਡ ਵਾਲਾ ਚੱਕਾ ਜਾਮ ਵਾਲਾ ਫੈਸਲਾ ਆਪ ਮੁਹਾਰੇ ਕਰ ਲਿਆ, ਸੰਯੁਕਤ ਕਿਸਾਨ ਮੋਰਚੇ ਨੂੰ ਨਹੀਂ ਪੁੱਛਿਆ ਗਿਆ, ਇਹ ਸਵਾਲ ਕਿਉਂ ਉੱਠਦਾ ਪਿਆ? ਇਹ ਵੀ ਤੁਸੀਂ ਕਹਿ ਦਿਓ ਡਿਜ਼ਾਈਨ ਹੈ, ਇਹ ਸਵਾਲ ਵੀ ਕਹਿ ਦਿਓ ਜਾਣ ਬੁੱਝ ਕੇ ਉਠਾਇਆ ਜਾ ਰਿਹਾ ਬੈਦਵੰਤ ਸਾਹਿਬ, ਜਿਵੇਂ ਪ੍ਰੋਫੈਸਰ ਕੁਲਦੀਪ ਸਿੰਘ ਕਹਿ ਰਹੇ ਇਹ ਗੱਲ? ਨਹੀਂ, ਬਿਲਕੁਲ ਨਹੀਂ ਜੀ, ਉਹਨਾਂ ਦਾ ਜਿਹੜਾ ਪਹਿਲਾਂ ਹੀ ਆਲਰੇਡੀ ਤਹਿਸੀਲਾਂ ਦੇ ਵਿੱਚ SDM ਸਾਹਿਬ ਨੂੰ ਅਤੇ DC ਸਾਹਿਬ ਨੂੰ ਮੰਗ ਪੱਤਰ ਦੇਣ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀਗਾ, ਅਤੇ ਇਸ ਤੋਂ ਬਿਨਾਂ ਹੋਰ ਕੋਈ ਕਾਰਨ ਹੈ ਉਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਇਹ ਇੱਕ ਸੱਚਾਈ ਹੈ ਕਿ ਉਹਨਾਂ ਦਾ ਪਹਿਲਾਂ ਇਹ ਜਿਹੜਾ ਪ੍ਰੋਗਰਾਮ ਸੀਗਾ ਬਣਿਆ ਹੋਇਆ ਸੀਗਾ। ਇਹ ਫੈਸਲਾ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ ਸੀ ਯੂਪੀ ਉੱਤਰਾਖੰਡ ਦਿੱਲੀ ਵਿੱਚ ਚੱਕਾ ਜਾਮ ਨਹੀਂ ਹੋਊਗਾ? ਨਹੀਂ, ਉਹ ਟਕੈਤ ਸਾਹਿਬ ਦਾ ਆਪਣਾ ਸੀਗਾ। ਵੈਸੇ ਇਹ ਜਿਹੜੀ ਜਿਸ ਵਕਤ ਇਹ ਫੈਸਲਾ ਸਾਡਾ ਕੀਤਾ ਗਿਆ ਲਿਆ ਗਿਆ, ਉਸ ਤੋਂ ਬਾਅਦ ਇਹਦੇ ਪਿੱਛੇ ਹੋਰ ਕੀ ਕਾਰਨ ਹੈ ਇਹ ਤਾਂ ਮੈਂ ਜ਼ਿਆਦਾ ਨਹੀਂ ਦੱਸ ਸਕਦਾ, ਪਰ ਜੋ ਮੇਨ ਕਾਰਨ ਹੈ ਇਹ ਸਾਨੂੰ ਜ਼ਰੂਰ ਪਤਾ ਕਿ ਉਹਨਾਂ ਦਾ ਜਿਹੜਾ ਆਲਰੇਡੀ ਪ੍ਰੋਗਰਾਮ ਸੀ ਉਹ ਉਲੀਕ ਹੋਇਆ ਹੋਇਆ ਸੀਗਾ, ਕਿ ਉਹਨਾਂ ਨੇ ਜਿਹੜੇ ਹੈਗੇ ਮੰਗ ਪੱਤਰ ਦੇਣੇ ਨੇ, ਅਤੇ ਇਸ ਤੋਂ ਬਾਅਦ ਉਸ ਤੋਂ ਜ਼ਿਆਦਾ ਮੈਨੂੰ ਕੋਈ ਖਾਸ ਨੌਲੇਜ ਹੈ ਨਹੀਂ। ਕਿਤੇ ਇਹ ਤਾਂ ਨਹੀਂ ਕਿ ਟਕੈਤ ਸਾਹਿਬ ਫੈਸਲੇ ਥੋਪ ਰਹੇ ਹੋਣ ਸੰਯੁਕਤ ਕਿਸਾਨ ਮੋਰਚੇ 'ਤੇ? ਨਹੀਂ, ਬਿਲਕੁਲ ਨਹੀਂ ਜੀ, ਫੈਸਲਾ ਕਿਉਂ ਟਕੈਤ ਸਾਹਿਬ ਕੋਈ ਸਾਨੂੰ ਪਹਿਲੀ ਵਾਰ ਨਹੀਂ ਮਿਲੇ। ਸਾਡੇ ਉਹ ਜਿਹੜਾ ਲਖੋਵਾਲ ਗਰੁੱਪ ਹੈ, ਉਹਨਾਂ ਦੇ ਭਰਾ ਨਰੇਸ਼ ਟਕੈਤ ਜੀ ਕੌਮੀ ਲੀਡਰ ਨੇ ਸਾਡੇ, ਅਤੇ ਇਹ ਕੌਮੀ ਪ੍ਰਵਕਤਾ ਨੇ, ਮੈਂ ਪੰਜਾਬ ਤੋਂ ਪ੍ਰਵਕਤਾ ਗਾ, ਚੀਫ ਸਪੋਕਸ ਪਰਸਨ, ਅਤੇ ਸਾਡੀ ਆਲ ਵਰਲਡ ਦੇ ਵਿੱਚ 117 ਦੇਸ਼ਾਂ ਦੇ ਵਿੱਚ ਸਾਡੀ ਯੂਨੀਅਨ ਹੈ, ਅਤੇ ਜਿਹੜੇ ਅਸੀਂ ਲੋਕ ਕਈ ਸਾਨੂੰ ਕਹਿ ਦਿੰਦੇ ਨੇ ਲਖੋਵਾਲ ਦੇ ਨਾਲ ਜੁੜੇ ਹਾਂ, ਅਸੀਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਲਖੋਵਾਲ ਗਰੁੱਪ ਹੀ ਹੈ ਜਿਹਨੂੰ ਟਕੈਤ ਸਾਹਿਬ ਜਿਹੜੇ ਸਾਡੇ ਕੌਮੀ ਪ੍ਰਧਾਨ ਨੇ, ਜਿਹੜਾ 1971 'ਚ ਪਹਿਲਾਂ ਪੰਜਾਬ ਲੈਵਲ ਦਾ ਯੂਨੀਅਨ ਸੀ, 1980 'ਚ ਇੰਡੀਆ ਲੈਵਲ ਦੀ ਯੂਨੀਅਨ ਬਣੀ ਜਦੋਂ ਮਹਿੰਦਰ ਸਿੰਘ ਟਕੈਤ ਜੀ ਆਏ ਸੀ, ਅਤੇ ਹੁਣ ਇਹ ਵਰਲਡ ਲੈਵਲ ਦੀ ਯੂਨੀਅਨ ਹੈ, ਅਤੇ ਸਾਡਾ ਰਜਿਸਟਰਡ ਨੰਬਰ 283 ਹੈ। ਨਹੀਂ ਫਿਰ ਬੈਦਵ ਸਾਹਿਬ, ਇਸੇ ਕਰਕੇ ਤਾਂ ਲੋਕਾਂ ਨੂੰ ਸ਼ੱਕ ਹੁੰਦਾ ਕਿ ਗਾਜ਼ੀਪੁਰ ਬਾਰਡਰ ਜਾ ਕੇ ਸੁਖਬੀਰ ਬਾਦਹਰੀ ਟਕੈਤ ਸਾਹਿਬ ਨੂੰ ਸਨਮਾਨਿਤ ਕਰਦੇ ਆ, ਸਿੰਘੂ ਟਿਕਰੀ 'ਤੇ ਜਾ ਨਹੀਂ ਪਾਉਂਦੇ ਤੁਸੀਂ ਲੋਕ? ਦੇਖੋ, ਅਗਰ ਜੇ ਕੋਈ ਕਿਸੇ ਦੇ ਉੱਤੇ ਭਾਰ ਪਏ ਵੇ ਮੁਸੀਬਤ 'ਚ ਖਬਰਸਾਰ ਲੈਣ ਜਾਂਦਾ, ਇੱਕ ਭਾਈਚਾਰਾ ਹੈ, ਅਸੀਂ ਕਦੇ ਐਂ ਕਹਿੰਦੇ ਹਾਂ ਕਿ ਤੂੰ ਮੇਰੀ ਖਬਰ ਲੈਣ ਕਿਉਂ ਆਇਆ? ਜਿਸ ਦਿਨ ਸੁਖਬੀਰ ਬਾਦਲ ਜੀ ਗਏ, ਉਸ ਟਾਈਮ ਸਾਡਾ ਜਿਹੜਾ ਹਾਲਾਤ ਸੀਗਾ
ਉਹ ਇੱਕ ਮਰਨ ਕੰਢੇ ਪਏ ਮਨੁੱਖ ਵਰਗਾ ਸੀ ਜਿੱਥੇ ਸਾਨੂੰ ਵੀ ਸਮਝ ਨਹੀਂ ਆਉਂਦੀ ਸੀ ਅਸੀਂ ਕਿਆ ਕਰੀਏ। ਲੇਕਿਨ ਸਰਕਾਰ ਦੇ ਅਸੀਂ ਧੰਨਵਾਦ ਹੈ ਉਹਨਾਂ ਲੋਕਾਂ ਦੇ, ਉਹਨਾਂ ਖਾਸ ਪੰਚਾਇਤਾਂ ਦੇ, ਖਾਸ ਕਰਕੇ ਹਰਿਆਣੇ ਯੂਪੀ ਵਾਲਿਆਂ ਨੇ, ਜਿਨ੍ਹਾਂ ਨੇ ਰਾਤੋ ਰਾਤ ਬਹਾਦਰੀ ਦਿਖਾਈ ਅਤੇ ਇਸ ਮੋਰਚੇ ਨੂੰ ਪਿਛਾਂ ਹਟਣ ਦੀ ਬਜਾਏ ਬਲਕਿ ਹੋਰ ਬਲ ਬਖਸ਼ਿਆ। ਠੀਕ ਹੈ, ਮੈਂ ਵਾਪਸ ਆਊਂਗਾ। ਡਾਕਟਰ ਗਰਗ ਸਰ, ਇੱਕ ਸਵਾਲ ਹੋਰ ਉੱਠਦਾ ਪਿਆ ਕਿ ਖਾਸ ਪੰਚਾਇਤਾਂ ਜਦੋਂ ਇਸ ਦੇ ਵਿੱਚ ਐਂਟਰ ਕਰਦੀਆਂ, ਇੱਕ ਜਾਟਾਂ ਵਾਲਾ ਅੰਦੋਲਨ ਹੈ ਜਿਹੜਾ, ਉਸ ਨੂੰ ਉਸ ਤਰੀਕੇ ਨਾਲ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਯੂਪੀ ਦੇ ਵਿੱਚ ਜਾਟਾਂ ਵਾਲੀ ਪੋਲਰਾਈਜੇਸ਼ਨ, ਹਰਿਆਣਾ ਦੇ ਵਿੱਚ ਜਾਟਾਂ ਵਾਲੀ ਪੋਲਰਾਈਜੇਸ਼ਨ, ਇਸ ਨੂੰ ਸਰ ਕਿਵੇਂ ਐਡਰੈਸ ਕਰੋਗੇ ਤੁਸੀਂ? ਮਹਾਂ ਪੰਚਾਇਤਾਂ ਜ਼ਰੀਏ ਕਹਿੰਦੇ ਧਰੂਵੀਕਰਨ ਵਾਲੀ ਸਿਆਸਤ ਨਿਕਲੂਗੀ? ਮੈਂ ਦੋ ਤਿੰਨ ਗੱਲਾਂ ਇਹਦੇ 'ਚ ਕਹਾਂਗਾ। ਪਹਿਲੀ ਗੱਲ ਇਹ ਹੈ ਵੀ ਜਦ ਵੀ ਕੋਈ ਲੀਡਰਸ਼ਿਪ ਹੁੰਦੀ ਹੈ ਉਹਦੇ 'ਚ ਕੋਸ਼ਿਸ਼ ਕਰੀ ਜਾਂਦੀ ਹੈ ਕਿ ਲੀਡਰਾਂ 'ਤੇ ਅਟੈਕ ਕਰਿਆ ਜਾਵੇ ਵਿਰੋਧੀਆਂ ਵੱਲੋਂ। ਕਦੇ ਕਿਸੇ ਨੂੰ ਮਾੜਾ ਕਹਿਣਾ, ਕਿਸੇ ਨੂੰ ਕਹਿਣਾ ਇਹਨੇ ਆਪੇ ਫੈਸਲਾ ਲੈ ਲਿਆ। ਜਦ ਆਪਾਂ ਇੰਨੇ ਬੰਦੇ ਹਾਂ, 500 ਜਥੇਬੰਦੀ ਹੈ, ਸੰਯੁਕਤ ਕਿਸਾਨ ਮੋਰਚਾ ਹੈ ਅਤੇ ਉੱਧਰੋਂ ਟਿੱਕਰੀ ਬਾਰਡਰ ਵਾਲੇ ਵੱਖਰੇ ਬੈਠੇ ਨੇ, ਕਿਤੇ ਨਾ ਕਿਤੇ ਕੋਈ ਮਤਭੇਦ ਹੁੰਦੇ ਨੇ, ਔਰ ਜੇ ਮਤਭੇਦ ਨਾ ਹੋਣ ਤਾਂ ਕਦੇ ਵਿਕਾਸ ਵੀ ਨਹੀਂ ਹੁੰਦਾ। ਦੂਜੀ ਗੱਲ, ਇਸ ਅੰਦੋਲਨ ਨੂੰ ਇਹ ਕਹਿਣਾ ਵੀ ਇਹ ਪੋਲੀਟੀਕਲ ਨਹੀਂ ਹੈ, ਇਹ ਆਪਣੇ ਆਪ 'ਚ ਗਲਤ ਹੈ। ਪੋਲੀਟੀਕਲ ਹੁੰਦੀ, ਇਹ ਪੋਲੀਟੀਕਲ ਪਾਰਟੀਆਂ ਦਾ ਅੰਦੋਲਨ ਨਹੀਂ ਹੈ, ਇਹ ਤਾਂ ਦੇਸ਼ ਦੀ ਸਿਆਸਤ ਨੂੰ ਤਾਂ ਚੇਂਜ ਕਰ ਰਿਹਾ। ਇੱਕ ਪਾਸੇ ਦੇਸ਼ ਦੀ ਸਿਆਸਤ ਹੈ ਕਿ ਕਾਰਪੋਰੇਟ ਨੂੰ ਵੇਚ ਦਿਉ ਸਾਰਾ ਕੁਛ, ਰੂਰਲ ਏਰੀਆ ਨੂੰ ਖਤਮ ਕਰ ਦਿਉ, ਅਰਬਨਾਈਜੇਸ਼ਨ ਕਰ ਦਿਉ, ਸਹਿਜ ਬਣਾ ਦਿਉ, ਵੱਡੇ ਵੱਡੇ ਸ਼ਹਿਰ ਬਣਾ ਦਿਉ, ਨਗਰ ਵਸਾ ਦਿਉ, ਉੱਥੇ ਬਸਤੀਆਂ ਦੇ ਵਿੱਚ ਲੋਕਾਂ ਨੂੰ ਟ੍ਰਾਂਸਫਰ ਕਰ ਦਿਉ, ਉਹਨਾਂ ਦੀ ਜ਼ਮੀਨ ਖੋਲ੍ਹ ਕੇ। ਇੱਕ ਮਾਡਲ ਹੈ। ਦੂਜਾ ਮਾਡਲ ਇਹ ਸਿਆਸਤ ਦੇ ਰਹੀ ਹੈ। ਦੂਜਾ ਮਾਡਲ ਇਹ ਹੈ ਕਿ ਨਹੀਂ, ਕੁਦਰਤ ਦੇ ਨਾਲ ਇੱਕ ਸੁਰਤ ਵਾਲਾ ਵਿਕਾਸ ਕਰੋ, ਛੋਟੇ ਕਿਸਾਨ ਨੂੰ ਜ਼ਿੰਦਾ ਰਹਿਣ ਦਿਉ, ਉਹ ਬਹੁਤ ਜ਼ਿਆਦਾ ਇੰਪਲਾਇਮੈਂਟ ਦੇ ਰਿਹਾ। ਸਾਡੇ ਵਰਗੇ ਦੇਸ਼ ਦੇ ਵਿੱਚ ਤਕਰੀਬਨ 60% ਇੰਪਲਾਇਮੈਂਟ ਹੈ ਜਿਹੜੀ ਡਾਇਰੈਕਟ ਐਂਡ ਇਨਡਾਇਰੈਕਟ, ਉਹ ਖੇਤੀ 'ਚੋਂ ਨਿਕਲਿਆ। ਪੰਜਾਬ ਵਰਗੇ ਸੂਬੇ ਦੇ ਵਿੱਚ 70% ਡਾਇਰੈਕਟ ਇੰਪਲਾਇਮੈਂਟ ਹੈ ਖੇਤੀ 'ਚੋਂ, ਜੇ ਬਾਕੀ ਆਪਾਂ ਰੇਹੜੀਆਂ ਵਾਲੇ, ਰਿਕਸ਼ਿਆਂ ਵਾਲੇ, ਅਤੇ ਆੜ੍ਹਤੀਏ ਅਤੇ ਸੈਲਰਾਂ ਵਾਲੇ, ਚੱਕੀਆਂ ਵਾਲੇ, ਜਾਂ ਆਪਾਂ ਸਬਜ਼ੀ ਵੇਚਣ ਵਾਲੇ, ਦੁੱਧ ਵੇਚਣ ਵਾਲੇ ਅਤੇ ਫਲ ਵੇਚਣ ਵਾਲੇ, ਉਹਨਾਂ ਸਾਰਿਆਂ ਨੂੰ ਗਿਣਾਂਗੇ ਤਾਂ ਇਹ ਤਕਰੀਬਨ 55% ਬਣਦੀ ਹੈ। ਜਿਹੜੀ ਸਰਕਾਰ ਆਪਦੀਆਂ ਸਾਰੀਆਂ ਪਬਲਿਕ ਸੈਕਟਰ ਅੰਡਰਟੇਕਿੰਗ ਵਿੱਚ ਵੀ ਹੱਥ ਨਹੀਂ ਬਚਾਇਆ ਹੈ, ਜਿਹੜੀ ਆਪਦੀ ਈਵਨ ਇੰਸ਼ੋਰੈਂਸ ਨੂੰ ਵੇਚ ਰਹੀ ਹੈ, ਉਹ ਸਰਕਾਰ ਇੰਪਲਾਇਮੈਂਟ ਸਰਕਾਰੀ ਸਥਾਨਾਂ 'ਚ ਤਾਂ ਖਤਮ ਕਰ ਰਹੀ ਹੈ, ਇੰਪਲਾਇਮੈਂਟ ਦਾ ਸੋਰਸ ਹੀ ਖੇਤੀ ਰਹਿ ਗਿਆ। ਸੋ ਉਹ ਮਾਡਲ ਨੂੰ ਚੈਲੰਜ ਕਰਨਾ ਜਿਹੜਾ, ਇਹ ਆਪਣੇ ਆਪ 'ਚ ਸਿਆਸਤ ਹੈ। ਪਰ ਸਿਆਸੀ ਪਾਰਟੀਆਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਸਿਆਸੀ ਪਾਰਟੀਆਂ 'ਚ ਇੰਨੀ ਹਿੰਮਤ ਹੁੰਦੀ, ਸਿਆਸੀ ਪਾਰਟੀਆਂ ਦਾ ਇਹ ਤਾਂ ਬਹੁਤ ਵੱਡਾ ਅੰਦੋਲਨ ਹੈ। ਸਿਆਸੀ ਪਾਰਟੀਆਂ 'ਤੇ ਅਸੀਂ 4 ਇੰਪਲਾਈ ਅੰਦੋਲਨ ਕਰ ਲੈਣ, ਉੱਥੇ ਜਾ ਕੇ ਝੁਰਮਟ ਪਾ ਲੈਂਦੀਆਂ ਨੇ, ਕਿਉਂਕਿ ਇਹਨਾਂ ਦਾ ਆਪਦਾ ਨਾਮ ਉਸ ਤਰੀਕੇ ਦਾ ਹੈ ਨਹੀਂ, ਇਹ ਜਾ ਕੇ ਖੱਟਣਾ ਚਾਹੁੰਦੇ ਨੇ ਸਾਰੇ। ਪੰਜਾਬ ਦੀਆਂ ਪਾਰਟੀਆਂ ਦੀ ਗੱਲ ਲਓ, ਜਿੱਦੇ ਕੋਈ ਜਥੇਬੰਦੀ ਅੰਦੋਲਨ ਕਰਦੀ ਹੈ, ਜੇ ਕਾਂਗਰਸ ਦੀ ਸਰਕਾਰ ਹੈ ਤਾਂ ਅਕਾਲੀ ਬੀਜੇਪੀ 'ਚ ਆਪ ਵਾਲੇ ਜਾ ਕੇ ਉੱਥੇ ਕਹਿੰਦੇ ਡਾਟਾ ਕਰ ਮੈਂ ਤੁਹਾਡੀ ਗੱਲ ਕੰਪਲੀਟ ਕਰਵਾ ਰਿਹਾ ਸਰ ਤੁਹਾਡਾ ਸਵਾਲ ਹੀ ਅੱਗੇ ਵਧਾ ਰਿਹਾ। ਚਲੋ ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਡਾਕਟਰ ਗਰਗ, ਤੁਹਾਡੀ ਆਵਾਜ਼ ਸਾਡੇ ਤੱਕ ਨਹੀਂ ਪਹੁੰਚ ਪਾ ਰਹੀ, ਮੈਂ ਛੋਟਾ ਬ੍ਰੇਕ ਲੈ ਲਵਾਂ, ਦੇਖੋ ਵਾਪਸ ਆਵਾਂਗੇ। ਡਾਕਟਰ ਗਰਗ ਨੇ ਜਿਸ ਤਰੀਕੇ ਨਾਲ ਰਾਜਨੀਤੀ ਪਾਰਟੀਆਂ ਨੂੰ ਪ੍ਰਭਾਸ਼ਿਤ ਕੀਤਾ, ਉਹ ਸਵਾਲ ਆਪਣੇ ਵਿੱਚ ਵੱਡਾ ਹੈਗਾ। ਇੱਕ ਉਹਨਾਂ ਨੇ ਹੋਰ, ਜਿਹੜਾ ਪ੍ਰੋਫੈਸਰ ਕੁਲਦੀਪ ਸਿੰਘ ਨੇ ਸਵਾਲ ਚੁੱਕਿਆ ਸੀਗਾ, ਉਹਨੂੰ ਡਾਕਟਰ ਗਰਗ ਨੇ ਵੀ ਇੰਡੋਰਸ ਕੀਤਾ ਹੈਗਾ, ਰੂਰਲ ਇੰਡੀਆ ਵਾਲਾ, ਉਹ ਸਵਾਲ ਵੀ ਹੋਣਗੇ ਜ਼ਰੂਰ। ਮਹਾਂਪੰਚਾਇਤ ਚੁੱਕ ਇਸ ਲਈ ਮੌਕਾ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ। ਸਵਾਲ ਅਸੀਂ ਇਹ ਪੁੱਛਿਆ, ਸੂਬਿਆਂ 'ਚ ਮਹਾਂਪੰਚਾਇਤਾਂ ਨਾਲ ਕਿਸਾਨ ਅੰਦੋਲਨ ਨੂੰ ਹਾਸਲ ਕੀ ਹੈ? ਡਾਕਟਰ ਗਰਗ ਤੁਸੀਂ ਆਪਣੀ ਗੱਲ ਵੀ ਪੂਰੀ ਕਰ ਲਓ ਸਰ। ਡਾਕਟਰ ਗਰਗ ਜਿਸ ਤਰੀਕੇ ਨਾਲ ਤੁਸੀਂ ਪੋਲੀਟੀਕਲ ਪਾਰਟੀਜ਼ ਨੂੰ ਪ੍ਰੋਜੈਕਟ ਕਰਦੇ ਪਏ ਹੋ, ਮੈਨੂੰ ਲੱਗਦਾ ਪਿਆ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਝੁਰਮਟ ਬਣਾ ਕੇ ਆ ਜਾਂਦੀਆਂ ਸੱਦੀ ਨਾਲ ਬੁਲਾਈ ਮਿਲਾੜੇ ਤਾਈ। ਡਾਕਟਰ ਗਰਗ ਇਹੀ ਕਹਿਣਾ ਚਾਹ ਰਹੇ ਹੋ ਤੁਸੀਂ? ਦੇਖੋ ਮੈਂ ਇਹ ਕਹਿਣਾ, ਪਿਛਲੇ ਸਮੇਂ 30 ਸਾਲਾਂ 'ਚੋਂ ਪੋਲੀਟੀਕਲ ਪਾਰਟੀਆਂ ਦਾ ਹੌਲੀ ਹੌਲੀ ਵਤੀਰਾ ਬਣ ਗਿਆ। ਉਹ ਕੈਡਰ ਬੇਸਡ ਹੋਣ ਦੀ ਬਜਾਏ, ਆਪਣਾ ਕੰਮ ਲੋਕਾਂ ਦੇ ਵਿੱਚ ਕਰਨ ਦੀ ਬਜਾਏ, ਉਹ ਜਿੱਥੇ ਕੋਈ ਲੋਕ ਇਕੱਠੇ ਹੁੰਦੇ ਨੇ ਉਹਨਾਂ ਨੂੰ ਇਹ ਬਿਨਾਂ ਕਈ ਵਾਰੀ ਬਹੁਤਾ ਦੇਖੇ ਵੀ ਇਹਨਾਂ ਦੀ ਮੰਗ ਜਾਇਜ਼ ਵੀ ਹੈ ਕਿ ਨਹੀਂ, ਉੱਥੇ ਇਕੱਠੇ ਹੁੰਦੇ ਨੇ। ਅਸੀਂ ਸਾਰੇ ਪੰਜਾਬ ਦੇ ਅੰਦੋਲਨ 'ਚ ਦੇਖਿਆ, ਔਰ ਉਹ ਇਹੋ ਜਿਹੇ ਕੌਂਟਰਾਡਿਕਟਰੀ ਸਟੇਟਮੈਂਟ ਦਿੰਦੇ ਹੁੰਦੇ ਨੇ। ਜਿਹੜੀ ਪਾਰਟੀ ਰਾਜ 'ਚ ਹੁੰਦੀ ਹੈ ਉਹ ਕਹਿੰਦੀ ਹੈ ਵੀ ਇਹ ਸਾਰੇ ਗਲਤ ਨੇ ਅੰਦੋਲਨ, ਜਿਹੜੀਆਂ ਵਿਰੋਧੀ ਹੁੰਦੀਆਂ ਨੇ ਉਹ ਕਹਿੰਦੀਆਂ ਸਭ ਠੀਕ ਨੇ। ਇਹਦੇ 'ਚ ਬੀਜੇਪੀ ਵੀ ਕੋਈ ਨਹੀਂ। ਬੀਜੇਪੀ ਜਦ ਕਹਿੰਦੀ ਸੀ ਕਿ ਆੜ੍ਹਤੀਆਂ ਤੋਂ ਏਟੀਐਮ ਹੈ, ਸੁਸ਼ਮਾ ਸਵਰਾਜ ਜੀ ਨੇ ਕਿਹਾ ਆੜ੍ਹਤੀਆਂ ਤੋਂ ਏਟੀਐਮ ਹੈ 24 ਘੰਟੇ ਕੀ, ਤੋ ਉਹਦੇ ਤਾਂ ਫਿਰ ਇਹਨਾਂ ਨੂੰ ਕੋਈ ਕਾਨੂੰਨਾਂ ਦੇ ਬਾਰੇ ਨਹੀਂ ਸੀ ਪਤਾ। ਸੋ ਸਾਡੀਆਂ ਪਾਰਟੀਆਂ ਦਾ ਕੀ ਹੋ ਗਿਆ, ਪੋਲੀਟੀਕਲ ਪਾਰਟੀਆਂ ਦਾ, ਕਿ ਜਿਹੜਾ ਕਾਜੀ ਨੇ ਕਰਿਆ ਉਹ ਪੰਡਿਤ ਨੇ ਨਹੀਂ ਕਰਨਾ, ਇੱਕ ਦੂਜੇ ਦੇ ਉਲਟ ਬੋਲਣਾ। ਪਾਲਸੀਆਂ ਸਭ ਦੀਆਂ ਉਹੀ ਜਿਹੀਆਂ ਹੀ ਨੇ, ਪਰਿਵਾਰਵਾਦ, ਵਪਾਰ, ਜੀ ਹਜ਼ੂਰੀਆ, ਡੈਮੋਕ੍ਰੇਸੀ ਪਾਰਟੀ ਦੇ ਵਿੱਚੋਂ ਖਤਮ ਕਰਕੇ ਰੱਖਣੀ, ਇਹ ਸਾਰਾ ਕੁਛ ਉਹਨਾਂ 'ਚ ਉਹੀ ਹੈ। ਸਾਡੀ ਸਿਆਸਤ 'ਚ ਜਿਹੜੇ ਕੰਮ ਵਾਸਤੇ ਸਿੱਧੀ ਸੀ ਉਹ ਨਹੀਂ ਕਰ ਰਹੇ। ਸਭ ਸੂਬਿਆਂ ਦੀਆਂ ਤਾਕਤਾਂ ਖੋਣੀਆਂ, ਕੋਈ ਘੱਟ ਖੋਂਦਾ ਹੈ, ਕੋਈ ਵੱਧ ਖੋਂਦਾ ਹੈ, ਕੋਈ ਘੱਟ ਸਪੀਡ 'ਤੇ ਖੋਂਦਾ, ਕੋਈ ਵੱਧ ਸਪੀਡ 'ਤੇ ਖੋਂਦਾ ਹੈ, ਉਹ ਵੀ ਸਾਰਿਆਂ ਦਾ ਇੱਕੋ ਜਿਹਾ ਵਤੀਰਾ ਹੈ। ਸੋ ਇਸ ਕਰਕੇ ਸਾਨੂੰ ਇਹ ਅੱਜ ਇੱਕ ਨਵਾਂ ਵਰਤਾਂਤ ਸਿਰਜਣ ਦੀ ਲੋੜ ਸੀ। ਇਹ ਕਿਸਾਨੀ ਅੰਦੋਲਨ ਨੇ ਜਿਹੜਾ ਵਰਤਾਂਤ ਸਿਰਜਿਆ ਉਹ ਇਹ ਹੈ
कि तुसीं जिहड़ा डिवेलपमेंट करनी है उहदे विच लोकां दी जमीन खत्म ना करो, रुजगार खत्म ना करो। ਤੁਸੀਂ ਜਿਹੜਾ ਅੰਬਾਨੀ ਅਡਾਨੀਆਂ ਨੂੰ ਸਾਰਾ ਕੁਝ ਦੇਈ ਜਾਂਦੇ ਹੋ, ਇਹਦੇ ਨਾਲ ਲੋਕਾਂ ਦਾ ਕਚੂਮਨ ਨਿਕਲ ਜਾਏਗਾ, ਜਿਹੜਾ ਤੁਹਾਨੂੰ ਰੋਟੀ ਨਹੀਂ ਮਿਲੇਗੀ। ਸੋ ਇਹ ਡਿਵੈਲਪਮੈਂਟ ਮਾਡਲ ਨੂੰ ਬਦਲਣ ਦਾ ਤਰੀਕਾ ਹੈ। ਬਦਲਣ ਵਾਸਤੇ ਸਾਥੇ ਦੀ ਸਿਆਸਤੀ ਹੋਏਗੀ। ਉਦੋਂ ਇਹ ਸਿਆਸਤ ਕਿਉਂ ਬਣਾਤੀ? ਪਹਿਲੇ ਸਿਆਸਤ ਨੇ ਪਾਸ ਕਰੇ ਨੇ, ਕਿਸੇ ਕਾਨੂੰਨ ਨੇ ਨਹੀਂ ਪਾਸ ਕਰੇ, ਔਰ ਸੰਵਿਧਾਨ ਨੂੰ ਤੋੜ ਕੇ ਕਰੇ ਨੇ। ਸੰਵਿਧਾਨ 'ਤੇ ਇਹਨਾਂ ਨੂੰ ਹੱਕ ਹੀ ਨਹੀਂ ਹੈ, ਧੱਕੇ ਨਾਲ ਕਬਜ਼ਾ ਕਰਨ ਵਾਲੀ ਗੱਲ ਹੈ। ਜੇ ਧੱਕੇ ਨਾਲ ਕੋਈ ਬੰਦਾ ਕਿਸੇ ਚੀਜ਼ 'ਤੇ ਕਬਜ਼ਾ ਕਰ ਲਏ ਤੇ ਉਹਦੇ ਵਾਸਤੇ ਵੀ ਕੋਈ ਸ਼ਾਂਤਮਈ ਅੰਦੋਲਨ ਕਰਦਾ ਹੋਵੇ, ਫਿਰ ਉਹਨੂੰ ਧੱਕੇ ਵਾਲਾ ਕਹੇ ਵੀ ਮੈਂ ਤਾਂ ਚੁਣਨ ਨੂੰ। ਮੋਦੀ ਸਾਹਿਬ ਨੇ ਰਾਸਵਾ 'ਚ ਕਿਹਾ ਕੀ ਹੈ, ਫਿਰ ਤੋਂ ਐਸੀ ਰਹੇਗੇ। ਤੋਮਰ ਜੀ ਨੇ ਵੀ ਐਕਸਪਲੇਨ ਕਰਤਾ, ਵੈਸੇ ਹਮ ਬਾਤ ਕਰਨੇ ਕੋ ਚਾਹ ਰਹੇ ਕਿ ਕੀ ਇੰਡੀਕੇਸ਼ਨ ਸੀ, ਇੱਕ ਇੰਡੀਕੇਸ਼ਨ ਇਹ ਵਰਤੀ। ਹੁਣ ਇਹ ਮੰਨ ਕੇ ਸਭ ਨੂੰ ਪਤਾ ਜੀ, ਪੂਰੇ ਮੁਲਕ ਦਾ ਅੰਦੋਲਨ, ਸਭ ਨੂੰ ਪਤਾ ਸਭ ਤੋਂ ਜ਼ਿਆਦਾ ਇਕੱਠ ਇਸ ਪੱਖ ਦਾ ਹੋ ਰਿਹਾ, ਉਹ ਸਾਫ ਚਰਚਾ ਨਹੀਂ ਹੋਇਆ। ਇਹਦੇ ਬਾਵਜੂਦ ਕਿਹਾ ਵੀ ਸਿੱਖ ਸਮਝ ਲੈਣ, ਸਿੱਖਾਂ ਨੂੰ ਭੜਕਾਇਆ ਜਾ ਰਿਹਾ। ਮੈਨੂੰ ਤਾਂ ਇਹ ਸਮਝਦਾ ਪੰਜਾਬ ਦੇ ਸਾਰੇ ਖਾਂ ਦੇ ਪਹਿਲਵਾਨ ਸਾਹਿਬ ਬੈਠੇ ਨੂੰ ਦੱਸਦੇ ਕਿ ਸਾਰੇ ਪੰਜਾਬ ਤੱਕ, ਪੰਜਾਬ ਸਾਰੇ ਖਾਂ ਤੱਕ, ਪੰਜਾਬ ਦੇ ਅਜਿਹੇ ਕਾਂਤ ਪਾਸੇ ਅੱਬੋਰ ਵੱਲ ਨੇ ਆਦਿਲਕਾ ਵੱਲ, ਤਾਂ ਸਾਰੇ ਕੁਝ ਸਿੱਖ ਨਹੀਂ ਹੈਗੇ। ਇਹਦਾ ਕੀ ਹਿਸਾਬ ਤਾਂ ਪੈਨ ਪਤਾ, ਔਰ ਪੈਨ ਮੈਂ ਤਾਂ ਹੈਰਾਨ ਹਾਂ ਕਿ ਉੱਥੇ ਸਭ ਸਫਾਈ ਹੋ ਰਹੀ ਹੈ, ਕੇਵਲ ਉੱਥੇ ਛਾਪੀਆਂ ਮਾਰੀਆਂ ਜਾ ਰਹੀਆਂ। ਕੋਈ ਤੌਰ ਤਰੀਕਾ ਨਹੀਂ ਹੁੰਦਾ ਜਿਹੋ ਜਿਹੇ ਇਹੋ ਜਿਹੇ ਚੈਲੰਜ। ਇੱਕ ਪਾਸੇ ਤੁਸੀਂ ਗੁਲਾਮ ਨਬੀ ਆਜ਼ਾਦ ਨੂੰ ਟਾਰਗੇਟ ਕਰਕੇ ਗੱਲ ਕਰਦੇ ਹੋ ਵੀ ਦੇਖ ਲੈ ਤੇਰੀ ਪਾਰਟੀ ਦਾ ਪੁੱਛਿਆ ਸੀ, ਦੂਜੇ ਪਾਸੇ ਤੁਸੀਂ ਬਾਜਵਾ ਜੀ ਨੂੰ ਕੀ ਨੇ, ਦੋ ਮਨੋਰਟੀ, ਦੋ ਮਨੋਰਟੀ ਡਿਫਰੈਂਟ ਤਰੀਕੇ ਨਾਲ ਚੀਜ਼ਾਂ ਕਰਦੇ, ਜਿਸ ਤਰੀਕੇ ਨਾਲ ਕਹਿੰਦੇ ਤੁਸੀਂ ਸੁਧਾਰ ਨਾਲ ਤੁਹਾਡੇ ਕੋਈ ਜ਼ਿੰਮੇ ਭਰੀਆ ਗੱਲ ਕਹਿ ਰਹੇ ਨੇ। ਇਹ ਦੇਸ਼ ਕਦੇ ਹਿੰਦੂਆਂ ਨਹੀਂ ਹੈ। ਠੀਕ ਹੈ ਸਰ, ਜਿਹੜੀਆਂ ਖਾਸ ਪੰਚਾਇਤਾਂ ਜੋ ਤੱਕ ਕੋਈ ਲੀਡਰ ਜਾਤ ਹੈ, ਮੈਨੂੰ ਕੁਝ ਮੈਨੂੰ ਬਹੁਤ ਪ੍ਰੋਬਲਮ ਹੈ। ਠੀਕ ਹੈ, ਉਹਨਾਂ ਦੀ ਆਰਗੇਨਾਈਜੇਸ਼ਨ ਪਰ ਇਤਸਨਾ ਠੀਕ ਹੈ। ਠੀਕ ਹੈ ਸਰ, ਮੈਂ ਵਾਪਸ ਆਉਂਗਾ ਤੁਹਾਡੇ ਕੋਲੇ, ਵਾਪਸ ਆਉਂਗਾ। ਉਹਨਾਂ ਕੋਲੇ ਗਏ ਨਾ ਆਪਣਾ ਟਕੈਤ ਸਾਹਿਬ ਕੋਲੇ, ਬੰਦੇ ਸੁੱਤੀ ਪਾਸ ਦੀ ਗੱਲ ਕੱਢੋ, ਉਹਦੇ ਪਏ ਕਿਉਂਕਿ ਉਹਨਾਂ ਨੇ ਉਸ ਅੰਦੋਲਨ ਉਹ ਹੀਰੋ ਬਣ ਗਏ ਉਸ ਅੰਦੋਲਨ ਦੇ ਉਸ ਦਿਨ। ਉਸ ਨਾਲ ਸੋਸ਼ਲ ਆਰਗੇਨਾਈਜੇਸ਼ਨਾਂ, ਐਨ ਜੀ ਓ, ਪੀਪਲ ਪਾਰਟੀਆਂ, ਇਹ ਡਿਜੀਟਲ ਪਰੀਕਲ ਫਾੜੀ ਹੈ ਇਸ ਚੀਜ਼ ਕਿ 15 ਐਮ ਪੀ ਉਹਨਾਂ ਦਾ ਅੰਦੋਲਨ ਕਰਨ ਦਾ ਪਤਾ ਕਰ ਜਾਂਦੇ ਨੇ, ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਪਰ ਪ੍ਰਧਾਨ ਮੰਤਰੀ ਜੀ ਦੀ ਸ਼ਬਦ ਨਹੀਂ ਕਹਿੰਦੇ ਕਿ 15। ਠੀਕ ਠੀਕ ਹੈ ਸਰ, ਠੀਕ ਹੈ, ਵਾਪਸ ਆਊਂਗਾ ਡਾਟਾ ਕਰ ਤੁਹਾਡੇ ਕੋਲ ਵਾਪਸ ਆਊਂਗਾ। ਪ੍ਰੋਫੈਸਰ ਕੁਲਦੀਪ ਸਿੰਘ, ਤੁਸੀਂ ਜਿਹੜੀ ਗੱਲ ਰੂਰਲ ਇੰਡੀਆ ਦੀ ਕੀਤੀ ਸੀਗੀ, ਡਾਕਟਰ ਗਰਗ ਨੇ ਉਸ ਗੱਲ ਨੂੰ ਇੰਡੋਰਸ ਕਰਦੇ ਹੋਏ ਇੱਕ ਗੱਲ ਕਹੀ ਹੈ ਕਿ ਸੂਬਿਆਂ ਦੀ ਤਾਕਤ ਦਾ ਮਸਲਾ ਵੀ ਹੈਗਾ। ਜੋ ਸੂਬਿਆਂ ਦੀ ਤਾਕਤ ਦਾ ਮਸਲਾ ਆਉਂਦਾ ਮਹਾਂਪੰਚਾਇਤ ਦੇ ਜ਼ਰੀਏ, ਕੀ ਸੂਬਿਆਂ ਦੀ ਤਾਕਤ ਵਾਪਸ ਆ ਜੂਗੀ ਸਰ? ਪ੍ਰੋਫੈਸਰ ਕੁਲਦੀਪ ਸਿੰਘ, ਰੂਰਲ ਇੰਡੀਆ ਮਜ਼ਬੂਤ ਹੋ ਜੂਗਾ? ਜਦੋਂ ਬਜਟ ਇਜਲਾਸ ਹੁੰਦਾ ਸਰ, ਬਜਟ ਇਜਲਾਸ ਦੇ ਵਿੱਚ ਬਜਟ ਪੇਸ਼ ਹੁੰਦਾ, ਉਦੋਂ ਭਾਸ਼ਣ ਦੇ ਵਿੱਚ ਇਹ ਕਿਹਾ ਜਾਂਦਾ ਕਿ ਪੇਂਡੂ ਭਾਰਤ ਦਾ ਹੀ ਧਿਆਨ ਰੱਖਦੇ ਪਏ ਹਾਂ। ਜਦੋਂ ਬਾਹਰ ਜਿਹੜੇ ਇਕਨੋਮਿਸਟ ਹੈ ਉਹ ਅਨਾਲਿਸਿਸ ਕਰਦੇ ਆ, ਉਹ ਕਹਿੰਦੇ ਪੇਂਡੂ ਭਾਰਤ ਨੂੰ ਤਾਂ ਕੋਈ ਦਿੰਦੇ ਨਹੀਂ ਪਏ, ਇਹ ਸਾਰਾ ਕਾਰਪੋਰੇਟ ਕਲਚਰ ਹੈ। ਹੁਣ ਮੈਂ ਕਿਵੇਂ ਸਮਝਾਂ ਮਹਾਂਪੰਚਾਇਤ ਦੇ ਵਿੱਚੋਂ ਕਿ ਪੇਂਡੂ ਭਾਰਤ ਮਜ਼ਬੂਤ ਹੋ ਜੂਗਾ? ਪ੍ਰੋਫੈਸਰ ਕੁਲਦੀਪ ਸਿੰਘ, ਦੇਖੋ ਜੇ ਜਿਹੜਾ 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 ਰਾਜਨੀਤਿਕ ਪਲੇਟਫਾਰਮ ਸੰਵਿਧਾਨਕ ਤੌਰ 'ਤੇ ਬਣਾਇਆ ਗਿਆ, ਜੇ ਉਸ ਪਲੇਟਫਾਰਮ ਵਿੱਚ ਪੇਂਡੂ ਲੋਕਾਂ ਨੂੰ, ਦਲਿਤਾਂ ਨੂੰ, ਆਮ ਲੋਕਾਂ ਨੂੰ ਆਪਣੇ ਆਪਣੇ ਮਿਸਾਈਲ ਰੇਜ਼ ਕਰਨ ਦਾ ਮੌਕਾ ਨਹੀਂ ਮਿਲਦਾ, ਫਿਰ ਇਸ ਕਿਸਮ ਦੀਆਂ ਜਿਹੜੀਆਂ ਕਲਚਰਲ ਔਰਗਨਾਈਜੇਸ਼ਨਸ ਨੇ ਉਹਨਾਂ ਦਾ ਅਸਰਟਿਵ ਹੋਣਾ ਬੜਾ ਸੁਭਾਵਿਕ ਹੈ। ਇਸ ਕਰਕੇ ਦੇਖੋ ਰਾਜਨੀਤੀ ਜਿਹੜੀ ਰਾਜਨੀਤੀ ਸਾਡੀ ਰੂਲਿੰਗ ਪਾਰਟੀ ਸੈਂਟਰ ਦੀ ਕਰ ਰਹੀ ਹੈ, ਜਦੋਂ ਉਹਦੀ ਰਾਜਨੀਤੀ ਪੂਰਨ ਤੌਰ 'ਤੇ ਸਾਡੇ ਕਿਸਾਨਾਂ ਨੂੰ ਸਵੀਕਾਰ ਹੈ ਨਹੀਂਗੀ, ਬਿਲਕੁਲ ਰਿਜੈਕਟ ਕਰ ਦਿੱਤੀ ਹੈ, ਸੋ ਇਸ ਕਰਕੇ ਫਿਰ ਇਹਨਾਂ ਚੀਜ਼ਾਂ ਦਾ ਉੱਠਣਾ ਪਾਰਟੀਆਂ ਤੋਂ ਪਰੇ ਉਹ ਸੁਭਾਵਿਕ ਹੈ। ਜਿਵੇਂ ਪਹਿਲਾਂ ਕਿਹਾ ਨਾ ਕਿ ਇਹ ਰੂਰਲ ਇੰਡੀਆ ਦੀ ਅਸਰਸ਼ਨ ਹੈ, ਉਸ ਵੇਲੇ ਜਦੋਂ ਪੋਲੀਟੀਕਲ ਪਾਰਟੀਜ਼ ਇਹਨਾਂ ਲੋਕਾਂ ਨੂੰ ਬੜੇ ਸਨਮਾਨਿਤ ਤਰੀਕੇ ਨਾਲ ਅਕੋਮੋਡੇਟ ਨਹੀਂ ਕਰ ਸਕੇ। ਦੇਖੋ ਜਦੋਂ ਅਸੀਂ ਕਹਿੰਦੇ ਹਾਂ ਕਿ ਕਿਸਾਨ ਯੂਨੀਅਨ ਨੇ ਪਾਰਟੀਆਂ ਨੂੰ ਪਰੇ ਰੱਖਿਆ, ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਅਲਟੀਮੇਟਲੀ ਇਹ ਗੱਲਾਂ ਰਾਜਨੀਤੀ ਨਾਲ ਜੁੜਦੀਆਂ ਨੇ, ਅਸੀਂ ਇਹ ਕਹਿੰਦੇ ਹਾਂ ਜਿਹੜੀ ਹੁਣ ਤੱਕ ਦੀ ਰਾਜਨੀਤੀ ਸਾਡੀਆਂ ਖੇਤਰੀ ਅਤੇ ਨੈਸ਼ਨਲ ਪਾਰਟੀਆਂ ਨੇ ਕੀਤੀ ਹੈ, ਕਿਸਾਨ ਯੂਨੀਅਨ ਨੇ ਆਪਣੇ ਆਪ ਨੂੰ ਉਹਨਾਂ ਤੋਂ ਅਲੱਗ ਕੀਤਾ ਹੈ। ਹਾਂਜੀ, ਇਹ ਮਸਲੇ ਅਲਟੀਮੇਟਲੀ ਤਾਂ ਗਰਗ ਸਾਹਿਬ ਨੇ ਵੀ ਗੱਲ ਕਹੀ ਹੈ, ਅਲਟੀਮੇਟਲੀ ਇਹ ਮਸਲੇ ਜਾ ਕੇ ਪੋਲੀਟਿਕਸ ਨਾਲ ਜੁੜਨਗੇ। ਹਾਂਜੀ, ਅੱਛਾ, ਸੋ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਕਿ ਕਿਸਾਨ ਇਸ ਸੰਘਰਸ਼ ਦੀ, ਚਾਹੇ ਮੈਂ ਤਾਂ ਕਹਿ ਲਓ ਜੀ ਚਾਹੇ ਇਹ 3 ਕਾਨੂੰਨ ਵਾਪਸ ਨਹੀਂ ਲਏ ਜਾਂਦੇ, ਮੈਂ ਤਾਂ ਇਹ ਵੀ ਮੰਨਦਾ, ਪਰ ਜੇ ਇਹ ਕਿਸਾਨ 500 ਕਿਸਾਨ ਯੂਨੀਅਨ ਦਾ ਜਿਹੜਾ ਇੱਕ ਬਹੁਤ ਵੱਡਾ ਇਕੱਠ ਹੈ, ਜੇ ਇਹ ਆਪਣੇ ਮੁੱਦਿਆਂ 'ਤੇ ਖੜਾ ਰਹਿੰਦਾ, ਤਾਂ ਇਹ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਬਦਲ ਲਿਆ ਸਕਦਾ ਹੈ।
ਤੁਸੀਂ ਦੋ ਸਵਾਲ ਖੜੇ ਕਰਤੇ ਪ੍ਰੋਫੈਸਰ ਕੁਲਦੀਪ ਸਿੰਘ, ਤੁਸੀਂ ਦੋ ਸਵਾਲ ਖੜੇ ਕਰਤੇ। ਇੱਕ ਤਾਂ ਰਾਜਨੀਤੀ ਵਿੱਚ ਬਦਲਾਅ ਆ ਸਕਦਾ, ਤੁਸੀਂ ਕਹਿ ਰਹੇ ਹੋ ਰਾਜਨੀਤੀ ਵਿੱਚ ਬਦਲਾਅ ਆਊਗਾ, ਖੇਤਰੀ ਪਾਰਟੀਆਂ ਦਾ ਉਭਾਰ ਆ ਜਿਹੜਾ ਉਹ ਹੋਊਗਾ। ਦੂਜਾ ਤੁਸੀਂ ਕਹਿ ਰਹੇ ਹੋ ਕਿ ਪਿੰਡਾਂ ਵਾਲੀ ਤਾਕਤ ਹੈ ਉਸ ਨੂੰ ਬਲ ਮਿਲੇਗਾ। ਇਹ ਦੋ ਪੁਆਇੰਟ ਤੁਸੀਂ ਚੱਕ ਰਹੇ ਹੋ ਸਰ, ਮਹਾਂਪੰਚਾਇਤ ਦੇ ਜ਼ਰੀਏ ਇਹ ਸਭ ਕੁਝ ਹੋ ਰਿਹਾ। ਜੀ ਜੀ ਦੇਖੋ, ਜਦੋਂ ਮੈਂ ਇਹ ਗੱਲ ਕਹਿੰਦਾ ਨਾ ਕਿ ਇਹ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਇੱਕ ਵੱਡਾ ਬਦਲਾਅ ਲਿਆਉਣ ਦੀ ਸਮਰੱਥਾ ਰੱਖਦਾ, ਮੇਰੇ ਮੇਰੇ ਮਨ 'ਚ ਕੀ ਆ ਉਹ ਸੁਣੋ, ਮੇਰੇ ਮਨ 'ਚ ਇਹ ਆ, ਇਹ ਕੋਈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਗੱਲ ਨਹੀਂ ਹੋਈ। ਮੈਂ ਇੰਟਰਨੈਸ਼ਨਲ ਪੋਲੀਟਿਕਸ ਬੜਾ ਲੰਬਾ ਸਮਾਂ ਪੜ੍ਹਾਈ ਆ। ਅੰਤਰਰਾਸ਼ਟਰੀ ਪੱਧਰ 'ਤੇ ਮੈਨੂੰ ਤੁਸੀਂ ਕੋਈ ਇੱਕ ਮੁਲਕ ਦਾ ਤਜਰਬਾ ਦੱਸ ਦਿਓ ਜਿੱਥੇ ਨਰੋਲ ਕਾਰਪੋਰੇਸ਼ਨ 'ਤੇ ਗੱਲਾਂ ਛੱਡੀਆਂ ਗਈਆਂ ਹੋਣ, ਜਿੱਥੇ ਇਨਇਕੁਐਲਿਟੀ ਨਾ ਪੈਦਾ ਹੋਈ ਹੋਵੇ। ਤੁਸੀਂ ਅਮੈਰੀਕਾ ਨੂੰ ਦੁਨੀਆ ਦਾ ਸਭ ਤੋਂ ਵਿਕਸਿਤ ਦੇਸ਼ ਦੇ ਤੌਰ 'ਤੇ ਪੇਸ਼ ਕਰਦੇ ਹੋ, ਤੁਸੀਂ 1% ਜਿਹੜੇ ਟੌਪ ਦੇ ਅਮੈਰੀਕਨ ਨੇ ਉਹਨਾਂ ਦੀ ਵੈਲਥ ਵੇਖ ਲਓ, ਜਿਹੜੇ ਬੋਟਮ 40% ਨੇ ਉਹਨਾਂ ਦੀ ਦੇਖ ਲਓ। ਸੋ ਇਸ ਕਰਕੇ ਇਹ ਜਿਹੜਾ ਮਾਡਲ ਹੈ, ਮੈਂ ਤਾਂ ਇਹ ਕਹਿੰਦਾ ਕਿ ਇਹ ਕਿਸਾਨ ਚਾਹੇ ਦੇਖਣ ਨੂੰ ਵਿਚਾਰੇ ਭੋਲੇ ਭਾਲੇ ਲੱਗਦੇ ਨੇ, ਪਰ ਇਹਨਾਂ ਦੀ ਜਿਹੜੀ ਸੋਚ ਹੈ, ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ, ਇਹ ਉਸ ਵਿਚਾਰਧਾਰਾ 'ਤੇ ਸੱਟ ਮਾਰਦੀ ਹੈ ਜਿਹੜੀ ਵਿਚਾਰਧਾਰਾ ਇਹ ਕਹਿੰਦੀ ਹੈ। ਮੈਂ ਇੱਕ ਅੰਗਰੇਜ਼ੀ ਦਾ ਸੈਂਟੈਂਸ ਪੜ੍ਹਾਂਗਾ, ਉਹਦੀ ਮੁੜ ਕੇ ਟਰਾਂਸਲੇਸ਼ਨ ਕਰਾਂਗਾ, ਲੈਟ ਦਾ ਹਾਰਸਿਸ ਬੀ ਗਿਵਨ ਓਟ ਮੀਲ, ਲੈਟ ਦਾ ਹਾਰਸਿਸ ਬੀ ਗਿਵਨ ਓਟ ਮੀਲ ਸੋ ਦੈਟ ਦਾ ਸਪੈਰੋਜ ਸਰਵਾਈਵ ਔਨ ਦਾ ਡੰਗ ਹਿੱਲ। ਜਿਹੜੇ ਘੋੜਿਆਂ ਦੀ ਲਿੱਦ ਹੁੰਦੀ ਹੈ ਨਾ, ਉਹਦੇ 'ਚ ਦਾਣੇ ਖਾਂਦੇ ਨੇ ਚਿੜੀਆਂ, ਸੋ ਘੋੜਿਆਂ ਨੂੰ ਪਾਉਣਾ ਚਾਰਾ। ਜਿਹੜਾ ਅਸੀਂ ਕਾਰਪੋਰੇਟ ਵਰਲਡ ਦੇ ਇੱਤਾਂ ਦੀ ਰਾਖੀ ਕਰ ਰਹੇ ਹਾਂ, ਜਿਹੜੀ ਘੋੜੀਆਂ ਦੀ ਲਿੱਦ ਹੈ ਉਹਦੇ ਤੋਂ ਜਾਨਵਰ ਸਰਵਾਈਵ ਕਰਦੇ ਨੇ, ਜਿਹਨੂੰ ਇਹ ਕਹਿੰਦੇ ਨੇ ਕਿ ਜਿਹੜੇ ਜਿਹੜੇ ਬੈਨੀਫਿਟਸ ਨੇ ਜੀ, ਇਹ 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 ਦੇ ਵੁੱਡ ਫਲੋ ਡਾਊਨ ਟੂ ਦਾ ਬੋਟਮ। ਸੋ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਕਿ ਜਿਹੜੀ ਇਸ ਮੁਲਕ ਵਿੱਚ ਗਲੇਅਰਿੰਗ ਇਨਇਕੁਐਲਿਟੀ ਪੈਦਾ ਹੋ ਗਈ ਹੈ, ਉਹ ਗਲੇਅਰਿੰਗ ਇਨਇਕੁਐਲਿਟੀ ਕਿਸਾਨ ਸੰਘਰਸ਼ ਦੀ ਸੋਚ ਨੂੰ ਤਾਕਤ ਦਿੰਦੀ ਹੈ। ਉਹ ਤਾਕਤ ਇਸ ਮੁਲਕ ਦੀ ਰਾਜਨੀਤੀ ਵਿੱਚ ਬਦਲਾਅ ਲਿਆਉਣ ਦੀ ਬਹੁਤ ਵੱਡੀ ਸਮਰੱਥਾ ਰੱਖਦੀ। ਚਲੋ ਮੈਂ ਖੁਦ ਛੋਟਾ ਜਿਹਾ ਬ੍ਰੇਕ ਲੈ ਲਵਾਂ ਜੀ, ਬ੍ਰੇਕ ਤੋਂ ਬਾਅਦ ਵਾਪਸ ਆਊਂਗਾ। ਸੋਸ਼ਲ ਫੈਬਰਿਕ ਵੀ ਮਜ਼ਬੂਤ ਹੋਵੇਗਾ, ਇਹ ਪੈਨਲਿਸਟ ਇਹ ਗੱਲ ਕਹਿ ਰਹੇ ਆ। ਇਹ ਕਹਿ ਰਹੇ ਆ ਪਾੜਾ ਜਿਹੜਾ ਉਹ ਉਸਨੂੰ ਘਟਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਅਤੇ ਸਮਾਜਿਕ ਤੌਰ 'ਤੇ ਸੱਭਿਆਚਾਰਕ ਤੌਰ 'ਤੇ ਇੱਕ ਦੂਜੇ ਨੂੰ ਜੋੜਨ ਦੀ ਕੋਸ਼ਿਸ਼ ਹੋ ਰਹੀ ਹੈ, ਪਰ ਪੋਲੀਟਿਕਸ ਜੋੜਨ ਦੀ ਗੱਲ ਕਦੋਂ ਕਰਦੀ ਹੈ? ਸਵਾਲ ਇਹ ਬਹੁਤ ਵੱਡਾ, ਅਤੇ ਉਸੇ ਪੋਲੀਟਿਕਸ ਨੂੰ ਇਹ ਜਵਾਬ ਮਹਾਂਪੰਚਾਇਤ ਦੇ ਜ਼ਰੀਏ ਦਿੱਤਾ ਜਾ ਰਿਹਾ। ਹੁਣ ਤੱਕ ਪੈਨਲਿਸਟ ਨੇ ਸਾਨੂੰ ਇਹ ਸਮਝਾਇਆ, ਵਾਪਸ ਆ ਕੇ ਕੁਝ ਹੋਰ ਸਵਾਲ ਹੋਣਗੇ। ਮਹਾਂਪੰਚਾਇਤ 'ਚੋਂ ਕਿਸ ਲਈ ਮੌਕਾ, ਕਿਸ ਲਈ ਔਖਾ? ਵਾਪਸ ਆ ਰਿਹਾ। ਸੂਬਿਆਂ 'ਚ ਮਹਾਂਪੰਚਾਇਤਾਂ ਨਾਲ ਕਿਸਾਨ ਅੰਦੋਲਨ ਨੂੰ ਹਾਸਲ ਕੀ ਹੈ? ਬੈਦਵਨ ਸਾਹਿਬ, ਮੈਂ ਤੁਹਾਡੇ ਤੋਂ ਇੱਕ ਸਵਾਲ ਇਹ ਜ਼ਰੂਰ ਲੈਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਇਹ ਕਹਿ ਰਿਹਾ ਕਿ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਉਸਨੂੰ ਵੀ ਮਜ਼ਬੂਤੀ ਮਿਲੇਗੀ, ਪੋਲੀਟੀਕਲ ਪਾਰਟੀਆਂ ਜਿਹੜੀਆਂ ਤੋੜ ਫੋੜ ਦੀ ਸਿਆਸਤ ਕਰਦੀਆਂ ਉਹਨਾਂ ਨੂੰ ਜਵਾਬ ਦਿੱਤਾ ਜਾਊਗਾ। ਬੈਦਵਨ ਸਾਹਿਬ, ਤੁਹਾਨੂੰ ਲੱਗਦਾ ਕਿ ਸ਼ਰੀਕੇਬਾਜ਼ੀ ਖਤਮ ਹੋ ਜਾਊਗੀ, ਧੜੇਬਾਜ਼ੀ ਖਤਮ ਹੋ ਜਾਊਗੀ, ਪਿੰਡਾਂ 'ਚ ਅਲੱਗ ਗੁਰਦੁਆਰੇ, ਅਲੱਗ ਸ਼ਮਸ਼ਾਨ ਘਾਟ, ਜੇ ਵੋ, ਉਹ ਉਹਨਾਂ ਚੀਜ਼ਾਂ ਨੂੰ ਪਾਸੇ ਕੀਤਾ ਜਾ ਸਕਦਾ ਇਹਨਾਂ ਮਹਾਂਪੰਚਾਇਤਾਂ ਨਾਲ? ਬੈਦਵਨ ਸਾਹਿਬ, ਸਵਾਲ ਔਖਾ ਵੈਸੇ ਤੁਹਾਡੇ ਲਈ? ਨਹੀਂ, ਕੋਈ ਔਖਾ ਸਵਾਲ ਨਹੀਂ ਹੈ ਜੀ। ਵੈਸੇ ਤਾਂ ਸਾਡੇ ਪ੍ਰੋਫੈਸਰ ਸਾਹਿਬ ਅਤੇ ਡਾਕਟਰ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਦੱਸ ਹੀ ਦਿੱਤਾ ਗਾ, ਪਰ ਲੇਕਿਨ ਕਿਸੇ ਵੀ ਚੀਜ਼ ਦਾ ਬੀਜ ਨਾਸ ਨਹੀਂ ਹੋਇਆ ਕਰਦਾ। ਸਾਡੇ ਪੰਜਾਬੀ ਦੇ ਵਿੱਚ ਇੱਕ ਅਖਾਣ ਵੀ ਹੈ, ਭੂਏ 'ਚੋਂ ਪਾੜਾ, ਪਿੰਡ 'ਚੋਂ ਗਾੜਾ, ਕਦੇ ਖਤਮ ਨਹੀਂ ਹੋਇਆ ਕਰਦੇ। ਵਿਰੋਧ ਉੱਠਦੇ ਰਹਿਣਗੇ, ਹੁੰਦੇ ਰਹਿਣਗੇ, ਲੇਕਿਨ ਜਿਸ ਤਰ੍ਹਾਂ ਇੱਕ ਵੱਡੇ ਦਾਇਰੇ ਨੂੰ ਇਸ ਸਰਕਲ ਦੇ ਵਿੱਚ ਲਿਆ ਕੇ ਕਿਸਾਨਾਂ ਨੇ ਖੜਾ ਕਰਤਾ, ਉਹ ਆਪਣੇ ਆਪ ਦੇ ਇੱਕ ਮਿਸਾਲ ਬਣ ਗਈ ਹੈ। ਆਰੇ ਜਿਹੜੀ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਸਾਰਿਆਂ ਨੂੰ ਸੋਚਾਂ ਦੇ ਵਿੱਚ ਪਾਤਾ, ਅਤੇ ਉਹ ਆਏ ਬਗਾਏ ਆਨੇ ਬਗਾਨੇ ਕਿਸੇ ਨਾ ਕਿਸੇ ਤਰ੍ਹਾਂ ਸਾਡੀ ਹਮਾਇਤ ਹਾਸਲ ਕਰਨ ਵਾਸਤੇ, ਸਾਡੀ ਹਮਦਰਦੀ ਲੈਣ ਵਾਸਤੇ ਯਤਨਸ਼ੀਲ ਨੇ। ਪਰ ਅਸੀਂ ਜਿਸ ਤਰ੍ਹਾਂ ਅਜੇ ਤੱਕ ਆਪਣੇ ਆਪ ਨੂੰ ਨਿਰਲੇਪ ਰੱਖਿਆ ਹੋਇਆ ਹੈ, ਉਸੇ ਤਰ੍ਹਾਂ ਨਿਰਲੇਪ ਰੱਖਣ ਦੀ ਕੋਸ਼ਿਸ਼ ਚੱਲ ਰਹੀ ਹੈ। ਅਗਰ ਸਿਰਫ ਗੱਲ ਸਿਧਾਂਤਕ ਹੋਵੇ, ਕਿਸੇ ਨੂੰ ਸਮਝਾਉਣ ਦੀ ਹੋਵੇ, ਕਾਨੂੰਨਾਂ ਦੇ ਨੁਕਸ ਦੱਸਣ ਦੀ ਹੋਵੇ, ਤਾਂ ਪੰਜ ਬੰਦੇ ਬਹੁਤ ਨੇ ਸਾਡੇ, ਕੋਈ ਬਹੁਤਾ ਐਡਾ ਇਕੱਠ ਦਿਖਾਉਣ ਦੀ ਜ਼ਰੂਰੀ ਨਹੀਂ। ਪਰ ਕਿਉਂਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਸਾਡੇ ਲੀਡਰ ਨੇ, ਇਹਨਾਂ ਦੀ ਜਿਹੜੀ ਸੋਚ ਹੈ ਉਹ ਇੰਨੀ ਕਮਜ਼ੋਰ ਹੋ ਗਈ ਕਿ ਵੋਟਾਂ ਦੀ ਗਿਣਤੀ ਦੇਖ ਕੇ, ਪਬਲਿਕ ਦੀ ਗਿਣਤੀ ਦੇਖ ਕੇ ਫੈਸਲਾ ਕਰਦੇ ਨੇ। ਆਈ ਮੀਨ ਕਿ ਕੁਆਲਿਟੀ ਨੂੰ ਨਹੀਂ ਇਹ ਦੇਖਦੇ, ਕੁਆਂਟਿਟੀ ਨੂੰ ਦੇਖਦੇ ਨੇ। ਇਸ ਕਰਕੇ ਹੁਣ ਸਾਨੂੰ ਆਪਣੀ ਕੁਆਂਟਿਟੀ ਵਧਾਉਣ ਦੇ ਵਾਸਤੇ ਪੰਚਾਇਤ, ਮਹਾਂਪੰਚਾਇਤ, ਉਹਦੇ ਵਿੱਚ ਸਮਾਜ ਸੇਵਕ, ਕਾਰਕੁਨ, NGO, ਅਤੇ ਹੋ ਸਕਦਾ ਸਾਨੂੰ ਇਹ ਲੋੜ ਵੀ ਪੈ ਜਾਵੇ ਪੋਲੀਟੀਕਲ ਪਾਰਟੀਆਂ ਦੀ। ਪਰ ਅਜੇ ਤੱਕ ਅਸੀਂ ਆਪਣੇ ਆਪ ਨੂੰ ਨਿਰਲੇਪ ਰੱਖਿਆ ਹੋਇਆ, ਫਿਰ ਨਿਰਲੇਪ ਹੀ ਰੱਖਣ ਦੀ ਕੋਸ਼ਿਸ਼ ਕਰਾਂਗੇ। ਪਰ ਜੇ ਸਰਕਾਰ ਅਜੇ ਵੀ ਨਹੀਂ ਸਮਝਦੀ, ਇਹ ਸਭ ਦੀ ਭਾਗੀਦਾਰ ਮੋਦੀ ਸਰਕਾਰ ਹੈ, ਜਿਹਨੇ 3-4 ਮਹੀਨੇ ਤੋਂ ਸਾਨੂੰ ਸੁਣਿਆ ਨਹੀਂ ਜਾ ਰਿਹਾ, ਅਤੇ ਜਿਉਂ ਜਿਉਂ ਇਹ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੂਗਾ, ਜਿਉਂ ਜਿਉਂ ਲੋਕਾਂ ਦਾ ਜਿਹੜਾ ਸਾਨੂੰ ਲੋੜ ਪਊਗੀ, ਲੋਕ ਸਾਡੇ ਨਾਲ ਜੁੜਨਗੇ। ਮੈਂ ਤੁਹਾਡੀ ਗੱਲ ਨਾਲ ਤੁਰ ਪੈਣਾ,
महापंचायत के जरिए तुहानू एक मौका होर मिलता पाया ना, मौका ही मिलता पाया, ग्राम सभावां कराओ उत्थे, पंचायती राज नू भी मजबूत करो ना, जिहड़ा असल मुद्दा हैगा। जे तुसीं उस ढांचे नू मजबूत कर लिया, तुहाडे वल सरकार कोई अख चक नहीं देख सकती, तुसीं उहनां तों मजबूत नहीं करदे। पंचायती जिहड़ा राज है ओहदी इक सीमा बन जांदी है कि उहनां ने संविधान दे अंडर चलना, गवर्नमेंट कानूनां दे नाल चलना। मेरी गल नहीं, बैदल साहब मैनूं तां जवाब दो, मेरी गल सुन, माफ करना मैं सवाल कीता नहीं सर तुहानू, पहलां गल पूरी कर लैण दो। ग्राम सभावां हुंदियां सर, गल पूरी कर लैण दो। ग्राम सभावां दे विच जिहड़े साडे सरपंच ने, पंच ने, उन्होंने ग्राम सभावां भी कीतियां पिछे, लेकिन जिहड़ी इह अपनी खाप पंचायत है ये सिर्फ इन्हां दे उपर रूल एंड रेगुलेशन तो उपर उठ के समाजिक दायरे दे विच जो रौ रीतां ने जोड़न नूं पंचायतां तों किते उपर कम करदियां ने। पंचायतां किते ना किते, चाहे वह फंडां करके ले लो, चाहे वह संविधान करके ले लो, वो सरकारां दे कंट्रोल च ने, लेकिन जिहड़ी खाप पंचायत है ये कंट्रोल च नहीं है। इन्हां दे फैसले या पब्लिक नूं जोड़ना सौखा रहिंदा है। ठीक ठीक डाटा कर सर, एक आखिरी सवाल तुहानूं करना चाहुंदा सर, ये महापंचायत के जरिए सर जिहड़ा पेंडू ढांचा है उहदी तां गलबात असीं कर रहे हैं, इस पेंडू ढांचे के विचाले जिहड़ा असीं ग्राम सभा की गल करते जिन्हां लई मते पैंदे आ, जिन्हां लई सरकार नूं दस्सिया जा सकदा कि पेंडू ताकत किड्डी वड्डी हैगी है, सर उस बारे गलबात क्यों नहीं हो रही? डाटा कर हुण मौका हैगा बहुत वड्डा। मैं ते पहला तो आप समझिए पंचायत का ढांचा, मैं लगता भी अभी देखते नहीं भी मुल्क ढांचा की है। मुल्क एक पंजाब ते हरियाणा दो स्टेटा ने जिते ग्राम पंचायत है, ग्राम पंचायत एक्ट है, बाकी जगह से ग्राम पंचायत नहीं है, पंचायत है। पंचायत वो है जो 10-20 पिंड की, यूपी च भी, उत्तराखंड च भी, हिमाचल च भी, केरला च भी, जिते भी जाओ। सो ग्राम पंचायत के कोल है ग्राम सभा, तो असी पंजाब दे विच पता नहीं किन्ने मते इन्हां कानूनों के विरुद्ध पवा के भजवाए ने, बल्कि इत्थे बहसा भी होईआं ने। असी आखिया जी एक लोक सभा है वह भी संविधानक शक्ति है, एक ग्राम सभा वह भी संविधानक शक्ति है, दो संविधानक शक्तियां का टक्कर हो जूगी। सो इस करके ग्राम सभावां जिहड़ी जिहड़ी इत्थे यूपी दे विच जां उत्तराखंड दे विच जां ईवन हिमाचल दे विच जे तुसीं थल्ले वाली स्ट्रेंथन करना है ਤਾਂ ਸਾਨੂੰ ਪੰਚਾਇਤ ਰਾਜ ਇੰਸਟੀਟਿਊਸ਼ਨ ਨੂੰ ਤਕੜਾ ਕਰਨਾ ਪਏਗਾ, ਪਰ ਪੰਜਾਬ ਤੇ ਹਰਿਆਣੇ ਦੇ ਵਿੱਚ ਗ੍ਰਾਮ ਸਭਾਵਾਂ ਨੂੰ ਤਕੜਾ ਕਰਨਾ ਪਏਗਾ, ਦੋਵਾਂ 'ਚ ਡਿਫਰੈਂਸ਼ੀਏਟ ਕਰਨੀ ਹੋਗਾ। ਹੁਣ ਮੈਂ ਦੂਜੀ ਗੱਲ ਕਹਾਂਗਾ, ਇੱਕ ਛੋਟੀ ਦੋ ਲਾਈਨਾਂ 'ਚ ਜੀ। ਇਹ ਅੰਦੋਲਨ ਦੀ ਸੀ ਖਾਸੀਅਤ ਸਮਝੀਏ, ਇਹ ਅੰਦੋਲਨ ਇੱਕ ਪਾਸੇ ਸਾਡੀਆਂ ਸਾਰੀਆਂ ਤਕਰੀਬਨ ਰਾਜ ਕਰਦੀਆਂ ਪਾਰਟੀਆਂ ਲੋਕਾਂ ਨੂੰ ਵੰਡ ਕੇ ਧਰਮ ਦੇ ਨਾਂ 'ਤੇ, ਜਾਤ ਦੇ ਨਾਂ 'ਤੇ, ਅਤੇ ਕਰ ਰਹੀਆਂ ਸੀ ਅਤੇ ਇਹ ਅੰਦੋਲਨ ਨੇ ਤੇ ਵੀ ਇਹ ਤਾਂ ਨੌਜਵਾਨ ਖਰਾਬ ਨੇ ਜੀ, ਸੁਣਦੇ ਨਹੀਂ ਫਲਾਣਾ, ਇੱਕ ਨਵਾਂ ਨੈਰੇਟਿਵ ਸਿਰਜ ਰਹੀਆਂ ਸੀ। ਇਸ ਅੰਦੋਲਨ ਨੇ ਇੱਕ ਹੋਰ ਨੈਰੇਟਿਵ ਸਿਰਜਤਾ, ਉਹਦੇ ਵਿੱਚ ਜਿਹੜੇ ਆਸਤਕ ਨੇ ਉਹ ਵੀ ਇਕੱਠੇ ਨੇ, ਨਾਸਤਕ ਇਕੱਠੇ ਨੇ, ਲੈਫਟ ਇਕੱਠੇ ਨੇ, ਰਾਈਟ ਵੀ ਇਕੱਠੇ ਨੇ, ਸੈਂਟਰਿਸਟ ਵੀ ਇਕੱਠੇ ਨੇ, ਤਿੰਨ ਤਿੰਨ ਪੀੜ੍ਹੀਆਂ ਇਕੱਠੀਆਂ ਨੇ। ਦਾਦਾ ਵੀ ਉੱਥੇ, ਪੋਤਾ ਵੀ ਉੱਥੇ, ਪੁੱਤ ਵੀ ਉੱਥੇ ਹੈ, ਸੱਸ ਵੀ ਉੱਥੇ, ਨੂੰਹ ਵੀ ਉੱਥੇ, ਧੀ ਵੀ ਉੱਥੇ ਹੈ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਬੱਚੇ ਵੀ ਨੇ। ਸੋ ਇਹ ਗੀਤ ਚੰਗੇ ਗਾਏ ਜਾ ਰਹੇ ਨੇ, ਸਫਾਈ ਰੱਖੀ ਜਾ ਰਹੀ ਹੈ, ਕਲੈਕਟਰ ਭਾਵੇਂ ਇੱਕ ਜਥੇਬੰਦੀ, ਇੱਕ ਜ਼ਿਲ੍ਹੇ 'ਚ ਬੈਰਵਾਨ ਸਾਹਿਬ ਦੀ ਜਥੇਬੰਦੀ ਐਡੀ ਵੱਡੀ ਹੈ, ਇਹਨਾਂ ਦਾ ਵੀ ਇੱਕ ਨੁਮਾਇੰਦਾ ਕਿ ਜਿਹੜੀ ਕੁਛ ਇੱਕ ਇੱਕ ਜ਼ਿਲ੍ਹੇ ਜਾਂ ਦੋ ਦੋ ਜ਼ਿਲ੍ਹੇ ਆਉਂਦੇ ਉਹਨਾਂ ਦਾ ਵੀ ਇੱਕ ਨੁਮਾਇੰਦਾ ਹੈ। ਇਹ ਬਹੁਤ ਵੱਡੀ ਇੱਕ ਕਲੈਕਟਰ, ਇਹ ਠੀਕ ਹੈ, ਸੌ ਨੁਕਸ ਹੋਣਗੇ, ਮੈਂ ਨਹੀਂ ਕਹਿੰਦਾ ਇਹਨਾਂ 'ਤੇ ਨੁਕਸ ਕੋਈ ਨਹੀਂ, ਪਰ ਇਹ ਨਵਾਂ ਬਿਰਤਾਂਤ ਸਿਰਜਿਆ ਜਾ ਰਿਹਾ ਸੀ ਦੋ ਗੱਲਾਂ ਦਾ, ਇੱਕ ਲੋਕਾਂ ਨੂੰ ਇਕੱਠੇ ਕਰਨਾ ਕਲੈਕਟਿਵ ਅਪਰੋਚ ਦਾ, ਤੇ ਦੂਜਾ ਕਾਰਪੋਰੇਟ ਦੇ ਖਿਲਾਫ। ਇਹ ਲੜਾਈ ਵੱਡੀ ਲੜਾਈ ਹੈ, ਛੋਟੀ ਲੜਾਈ ਨਹੀਂ ਠੀਕ ਹੈ ਸਰ। ਇਸ ਕਰਕੇ ਇਹਨੂੰ ਇਹ ਦੇਖਣਾ, ਇਸ ਵਾਸਤੇ ਇਹਦੇ 'ਚ ਜਿੰਨੀ ਵੀ ਮਦਦ ਲਈ ਜਾਵੇ, ਮੈਂ ਸਹਿਮਤ ਹਾਂ ਬੈਦਵਾਨ ਸਾਹਿਬ ਨਾਲ ਵੀ ਹੋ ਸਕਦਾ, ਕਿਉਂਕਿ ਅਜੇ ਤਾਂ ਪੋਲੀਟੀਕਲ ਪਾਰਟੀਆਂ ਬੋਲਦੀਆਂ ਨਹੀਂ। ਜਿੰਨਾ ਚਿਰ ਮੈਂ ਆਪਦੇ ਟ੍ਰੇਡ ਯੂਨੀਅਨ ਤਜਰਬੇ ਦੱਸਦਾ, ਅਸੀਂ ਕਹਿੰਦੇ ਵੀ ਜਿੰਨਾ ਚਿਰ ਸਿਵਲ ਸਾਨੂੰ ਥੱਲੇ ਨਹੀਂ ਲਾਉਂਦੇ ਵੀ ਤੇਰੀ ਗੱਦੀ ਜਾਊਗੀ, ਜਿੰਨਾ ਚਿਰ ਸੂਬਿਆਂ ਨੂੰ ਅਜੇ ਤੱਕ ਹਰਿਆਣੇ ਨੇ ਪਤਾ ਨਹੀਂ ਲੱਗਿਆ ਵੀ ਖੱਟਰ ਸਾਹਿਬ ਦੀ ਗੱਦੀ ਜਾਣੀ ਹੈ, ਜਿੱਦੇ ਉਹਨੂੰ ਪਤਾ ਲੱਗਾ ਮੇਰੀ ਗੱਦੀ ਜਾਣੀ ਹੈ ਨਾ, ਉਹ ਗੱਦੀ ਪੋਲੀਟੀਕਲ। ਚਲੋ ਇਹ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਕਹਿ ਦਿੱਤੀ। ਜਿੱਦੇ ਅਸੀਂ ਇੱਕ ਲਾਈਨ 'ਚ ਬਸ, ਜਿੱਦੇ ਅਸੀਂ ਸਰਕਾਰ ਨੂੰ ਇਹ ਦਿਖਾ ਦਾਂਗੇ ਸਾਡੀ ਇਹ ਤਾਕਤ ਹੈ ਕਿ ਅਲਟੀਮੇਟਲੀ ਤੁਹਾਡੀ ਤਾਕਤ ਜਾਈ। ਉਹ ਟਕੈਰ ਸਾਹਿਬ ਨੇ ਕਹਿਤਾ ਵੀ ਹੁਣ ਅਸੀਂ ਇਕੱਲੇ ਕਾਨੂੰਨਾਂ ਦੀ ਗੱਲ ਨਹੀਂ, ਹੁਣ ਗੱਦੀ ਖੋਣ ਦੀ ਵੀ ਗੱਲ ਕਰਾਂਗੇ। ਠੀਕ ਠੀਕ ਮੈਨੂੰ ਤਾਂ ਲੱਗ ਠੀਕ ਠੀਕ ਹੈ। ਬਾਦਲ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਇਹ ਕਹਿਣਾ ਚਾਹੁੰਦਾ ਸੀ ਜੀ ਕਿ ਜਿਹੜੀ ਗ੍ਰਾਮ ਪੰਚਾਇਤ ਹੈ ਉਹਦਾ ਜਿਹੜਾ ਕਾਨੂੰਨੀ ਤੌਰ ਪਰ ਜਿਸ ਵਕਤ ਅਸੀਂ ਮਤੇ ਪੁਆਏ ਉਹਦਾ ਦਾਇਰਾ ਹੈਗਾ ਪਿੰਡ ਦੀ ਡਿਵੈਲਪਮੈਂਟ ਤੱਕਰ, ਅਤੇ ਉਹ ਕਾਨੂੰਨਾਂ ਨੂੰ ਪ੍ਰਭਾਵਿਤ ਨਹੀਂ ਕਰ ਸਕਦੇ। ਇਸ ਕਰਕੇ ਗ੍ਰਾਮ ਪੰਚਾਇਤਾਂ ਦੀਆਂ ਸਭਾਵਾਂ ਕਰਨ ਦੇ ਨਾਲ ਨਾਲ ਅਸੀਂ ਅੰਦੋਲਨ ਸਾਨੂੰ ਕਰਨਾ ਲੋੜ ਪਿਆ, ਉਹ ਇਕੱਲੀ ਦੇ ਨਾਲ ਸਾਡਾ ਜਿਹੜਾ ਮਸਲਾ ਉਹ ਹੱਲ ਨਹੀਂ ਹੁੰਦਾ। ਠੀਕ ਹੈ, ਜੇ ਤੁਸੀਂ ਲੋਕਾਂ ਨੇ ਸਰ ਕੰਮ ਕੀਤੇ ਹੁੰਦੇ ਮਾਫ਼ ਕਰਨਾ, ਫਿਰ ਡਾਕਟਰ ਗਰਗ ਵਰਗਿਆਂ ਨੂੰ ਇਹ ਕੰਮ ਨਾ ਕਰਨੇ ਪੈਂਦੇ, ਇਹਨਾਂ ਨੂੰ ਜਥੇਬੰਦੀਆਂ ਨਾ ਬੁਲਾਉਣੀਆਂ ਪੈਂਦੀਆਂ ਜੇ ਤੁਸੀਂ ਗ੍ਰਾਮ ਸਭਾ ਦੇ ਮਤੇ ਪੁਆਏ ਕੀਤੇ ਆ। ਅਸੀਂ ਵੀ ਨਾਲ, ਮੈਂ ਤੁਹਾਨੂੰ ਜਾਣਕਾਰੀ ਮਾਰ ਮੈਂ ਦੱਸ ਦੇਵਾਂ, ਪਿੰਡ ਬਚਾਓ ਪੰਚਾਇਤ ਪੰਜਾਬ ਬਚਾਓ ਸੁਸਾਇਟੀ ਦੇ ਵਿੱਚ ਵੀ ਮੈਂ ਹਰ ਮੀਟਿੰਗ ਦੇ ਵਿੱਚ ਤਕਰੀਬਨ ਹਿੱਸਾ ਲੈਂਦਾ ਜਦੋਂ ਵੀ ਚੰਡੀਗੜ੍ਹ ਦੇ ਆਲੇ ਦੁਆਲੇ ਹੋਰ ਸਟਰੈਂਥ ਕਰਨ ਦੀ ਲੋੜ ਹੈਗੀ ਮੈਨੂੰ ਲੱਗਦਾ। ਹਾਂਜੀ ਪ੍ਰੋਫੈਸਰ ਕੁਲਦੀਪ ਸਿੰਘ ਸਰ, ਲਾਸਟ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਪ੍ਰੋਫੈਸਰ ਕੁਲਦੀਪ ਸਿੰਘ,
ਮੈਨੂੰ ਇਉਂ ਲੱਗਦਾ ਕਿ ਇਹ ਸਾਰੀ ਡਿਬੇਟ ਦੇ ਵਿਚਾਲੇ ਮੈਨੂੰ ਇਉਂ ਲੱਗਦਾ ਪਿਆ ਕਿ ਮਹਾਂ ਪੰਚਾਇਤ ਦੇ ਜ਼ਰੀਏ ਇੱਕ ਸਿਆਸੀ ਪੰਚਾਇਤ ਨਿਕਲੂਗੀ ਤੇ ਫਿਰ ਕਿਸਾਨ ਉਸ ਪਿੱਛੇ ਤੁਰ ਪੈਣਗੇ। ਤੁਹਾਨੂੰ ਇਉਂ ਲੱਗਦਾ ਪ੍ਰੋਫੈਸਰ ਕੁਲਦੀਪ ਸਿੰਘ? ਲਾਸਟ ਵਾਲ ਸਰ। ਦੇਖੋ ਮੈਂ ਇਹ ਨਹੀਂ ਕਹਿ ਸਕਦਾ ਕਿ ਕਿਸਾਨ ਪਿੱਛੇ ਤੁਰ ਪਣਗੇ। ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਜਿਸ ਲੈਵਲ ਦੀ ਚੇਤਨਾ ਕਿਸਾਨ ਯੂਨੀਅਨ ਦੇ ਪਲੇਟਫਾਰਮ ਤੋਂ ਪੈਦਾ ਹੋ ਗਈ ਹੈ, ਜੇ ਇਹ ਰਹਿੰਦੀ ਹੈ, ਇਹ ਜਿੰਦਾ ਰਹਿੰਦੀ ਹੈ, ਤੇ ਫਿਰ ਸੂਬੇ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਬਦਲਾਅ ਆਵੇਗਾ। ਮੈਂ ਤੇ ਇਦੋਂ ਵੀ ਐਕਸਟ੍ਰੀਮ ਗੱਲ ਕਹਿਤੀ ਸੀ ਵੀ ਜੇ ਕਿਸਾਨ ਜਥੇਬੰਦੀਆਂ ਕਾਨੂੰਨ ਵਾਪਸ ਨਾ ਵੀ ਕਰਵਾ ਸਕੀਆਂ, ਪਰ ਜਿਹੜਾ ਕਲਚਰ ਪੈਦਾ ਕਰਤਾ ਇਹਨੂੰ ਜਿੰਦਾ ਰੱਖ ਲਿਆ, ਇਹ ਬਹੁਤ ਵੱਡੀ ਸੀ। ਪਾਰਟੀਆਂ ਬਦਲਣਗੀਆਂ, ਸੂਬੇ ਦਾ ਰਾਜਨੀਤਿਕ ਕਲਚਰ ਬਦਲੇਗਾ, ਪਰ ਤਾਂ ਹੀ ਬਦਲੇਗਾ ਕਿ ਜੇ ਜੋ ਇਹਨਾਂ ਨੇ ਪੈਦਾ ਕਰਤਾ ਉਹ ਸਟੇਬਲਾਈਜ਼ ਹੋਵੇ, ਉਹ ਇੰਸਟੀਟਿਊਸ਼ਨਲਾਈਜ਼ ਹੋਵੇ, ਉਹ ਜਿੰਦਾ ਰਹੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ। ਮੈਂ ਕੋਈ ਵਕਤ ਹੁਣ ਹੈ ਨਹੀਂ ਬੈਠੋ ਸਾਹਿਬ, ਬਹੁਤ ਤੁਹਾਡਾ ਬੈਠੋ ਸਾਹਿਬ, ਤੁਹਾਡਾ ਡਾਟਾ ਗਰਗ ਸਰ, ਤੁਹਾਡਾ ਵੀ ਬਹੁਤ ਧੰਨਵਾਦ। ਮਹਾਂਪੰਚਾਇਤ ਕਿਸ ਲਈ ਮੌਕਾ, ਕਿਸ ਲਈ ਔਖਾ ਸੀ, ਸਵਾਲ ਸਾਰੇ ਕੀਤੇ ਸੀਗੇ। ਇਹਨਾਂ ਸਵਾਲਾਂ ਦੇ ਵਿਚਾਲੇ ਸਾਨੂੰ ਇਹ ਸਮਝ ਆਇਆ ਕਿ ਮਹਾਂਪੰਚਾਇਤ ਦੇ ਜ਼ਰੀਏ ਜਿਹੜਾ ਸੱਭਿਆਚਾਰਕ ਤੰਦਾਂ ਹੈਗੀਆਂ, ਸਮਾਜਿਕ ਤਾਣਾ ਬਾਣਾ ਹੈਗਾ, ਉਸ ਨੂੰ ਮਜ਼ਬੂਤੀ ਮਿਲੇਗੀ, ਜਿਹੜੀ ਪੇਂਡੂ ਭਾਰਤ ਹੈਗਾ ਉਸ ਨੂੰ ਤਾਕਤ ਮਿਲੇਗੀ, ਅਤੇ ਸਿਆਸੀ ਪਾਰਟੀਆਂ ਲਈ, ਸਿਆਸੀ ਧਿਰਾਂ ਲਈ ਇਹ ਮੌਕਾ ਨਹੀਂ, ਇਹ ਬੜਾ ਔਖਾ ਕੰਮ ਹੋ ਜਾਵੇਗਾ। ਚਾਹੇ ਉਹ ਜਿੰਨਾ ਮਰਜ਼ੀ ਨਾਲ ਲੱਗ ਲੱਗ ਕੇ ਉੱਥੇ ਕਹਿਣ ਕਿ ਅਸੀਂ ਬੰਦੇ ਇਕੱਠੇ ਕਰਦੇ ਪਏ ਹਾਂ, ਅਸੀਂ ਲਿਆਉਂਦੇ ਪਏ ਹਾਂ, ਪਰ ਮਹਾਂਪੰਚਾਇਤ ਦੇ ਵਿਚਾਰੀਏ ਵਿਚਾਲੇ, ਜਿਵੇਂ ਪ੍ਰੋਫੈਸਰ ਕੁਲਦੀਪ ਸਿੰਘ ਨੇ ਅਖੀਰ ਦੇ ਵਿੱਚ ਕਿਹਾ ਕਿ ਚੇਤਨਾ ਜੇ ਇਸ ਤਰ੍ਹਾਂ ਬਰਕਰਾਰ ਰਹਿੰਦੀ ਹੈ, ਜਿਵੇਂ ਡਾਕਟਰ ਗਰਗ ਨੇ ਕਿਹਾ ਕਿ ਜੇ ਪੇਂਡੂ ਭਾਰਤ ਦੀ ਗੱਲ ਹੈ ਜੇ ਸੁਣਾਉਣੀ ਹੈਗੀ ਹੈ, ਤਾਂ ਉਸ ਵਿੱਚ ਜੇ ਸਿਆਸੀ ਪਾਰਟੀਆਂ ਜਾਂ ਕਿਸੇ ਵਰਗ ਦੀ ਹਮਾਇਤ ਲੈਣ ਦੀ ਲੋੜ ਪੈਂਦੀ ਹੈਗੀ ਆ, ਤਾਂ ਉਹ ਵੀ ਕਿਸਾਨ ਲੈਣ ਕੇ। ਪਰ ਮਹਾਂਪੰਚਾਇਤ ਚੋਂ ਕਿਸ ਲਈ ਮੌਕਾ ਸੀ, ਇਹ ਸਵਾਲ ਇਸ ਲਈ ਕੀਤਾ ਸੀਗਾ ਕਿ ਸੂਬਿਆਂ 'ਚ ਮਹਾਂਪੰਚਾਇਤਾਂ ਨਾਲ ਕਿਸਾਨ ਅੰਦੋਲਨ ਹਾਸਲ ਕੀ ਹੋਵੇਗਾ। ਇਹ ਸਵਾਲ ਇਹਦੇ ਨਾਲ ਜੁੜਦਾ ਇਸ ਕਰਕੇ ਸੀਗਾ ਕਿਉਂਕਿ ਵਾਰ ਵਾਰ ਇਹ ਕਿਹਾ ਜਾ ਰਿਹਾ ਕਿ ਸਿਆਸੀ ਧਿਰਾਂ ਇਸ ਮਹਾਂਪੰਚਾਇਤ ਦੇ ਜ਼ਰੀਏ ਆਪਣਾ ਵੋਟ ਬੈਂਕ ਪੱਕਾ ਕਰ ਰਹੀਆਂ, ਪਰ ਜੇ ਕਿਸਾਨ ਚੇਤਨ ਰਿਹਾ ਫਿਰ ਵੋਟ ਬੈਂਕ ਨਹੀਂ, ਫਿਰ ਮਸਲਾ ਹੱਲ ਕਰਵਾਵੇਗਾ। ਬਹੁਤ ਧੰਨਵਾਦ।